ਜਿਹੜੇ ਕੁਰਾਨ ਨੂੰ ਪੜ੍ਹਨਾ ਤੇ ਇਕਬਾਲ ਕਰਿਆ, ਸਵੇਰ ਨੂੰ ਉੱਠ ਕੇ ਕੁਰਾਨ ਦੀ ਜ਼ਿਆਰਤ ਹੀ ਕਰਦੇ ਹੋ, ਤੇ ਸਾਡੇ ਨਬੀ ਨੇ ਜੇ ਫਰਮਾਇਆ ਕਿ ਤੁਹਾਨੂੰ ਮੈਨੂੰ ਵੇਖਣਾ ਕੁਰਾਨ ਨੂੰ ਵੇਖ ਲਵੇ, ਕਿੰਨੇ ਮੁਸਲਮਾਨ ਹੈ ਜਿਹੜੇ ਕੁਰਾਨ ਦੀ ਮਹਾਂ ਸਵੇਰ ਨੂੰ ਉੱਠ ਕੇ ਜ਼ਿਆਰਤ ਹੀ ਕਰਦੇ ਹੋਣ, ਨਤੀਜਾ ਸਿਫਰ ਨਿਕਲੇਗਾ। ਸਾਨੂੰ ਸੈਫ ਮਲੂਕ ਤੋਂ, ਸੱਸੀ ਪੁੱਲੂ ਤੋਂ, ਨਾਚ ਦੈਨ ਭੱਟੀ ਦੇ ਰਕਾਟਾਂ ਤੋਂ, ਕਵਾਲੀਆਂ ਤੋਂ ਵੇਲ ਮਿਲੇ ਤੇ ਕੁਰਾਨ ਦੀ ਜ਼ਿਆਰਤ ਕਰੀਏ। ਮੈਂ ਇਹ ਗੱਲ ਕਹਿੰਦੀ, ਇਸ ਵਾਸਤੇ ਅਸੀਂ ਭਟਕ ਜਾਂਦੇ ਹਾਂ ਫੌਰਨ। ਜੇ ਕਿਸੇ ਨੇ ਕੰਨ ਪਿਆ ਰਾਤ ਕੇ ਗਲਤ ਦੌੜਾ ਸੁਣਾ ਤਾ, ਤਾਂ ਵੀ ਬੱਲੇ ਬੱਲੇ ਕਹਿਤੀ। ਜੇ ਸਹੀ ਗੱਲ ਕਹਿਤੀ ਤੇ ਤਾਂ ਵੀ ਬੱਲੇ ਬੱਲੇ। ਆਪਣੇ ਦੇ ਨਾਲ, ਆਪਣੇ ਫਹਮ ਨਾਲ ਸਾਡੇ ਚ ਇੰਨਾ ਸੈਂਸ ਹੀ ਨਹੀਂ ਕਿ ਅਸੀਂ ਹੱਕ ਬਾਤਲ ਦੇ ਦਰਮਿਆਨ ਫਰਕ ਕਰ ਸਕੀਏ, ਕਿਉਂਕਿ ਕੁਰਾਨ ਤੋਂ ਦੂਰ ਹੈ। ਔਰ ਆਕਾ ਨੇ ਫਰਮਾਇਆ ਕਿ ਦੁਨੀਆਂ ਦੇ ਧਰਤੀ ਦੇ ਜਿਸ ਕੋਨੇ ਤੇ, ਜਿਸ ਬੈਠਕ ਵਿੱਚ, ਜਿਸ ਮਕਾਨ ਵਿੱਚ, ਜਿਸ ਦੁਕਾਨ ਵਿੱਚ, ਮਸਜਿਦ ਵਿੱਚ, ਜਿਸ ਡੇਰੇ ਵਿੱਚ, ਜਿਹੜੀ ਭੈਣੀ ਤੇ, ਅਲ ਕਿੱਸਾ ਕੋਠੀ ਬੰਗਲੇ ਚ, ਦੁਨੀਆਂ ਦੇ ਜਿਸ ਕੋਨੇ ਤੇ ਰੱਬ ਦੀ ਇਹ ਕਲਾਮ ਪੜ੍ਹੀ ਜਾਂਦੀ ਹੋਏਗੀ, ਆਸਮਾਨ ਤੇ ਵਸਣ ਵਾਲੇ ਫਰਿਸ਼ਤਿਆਂ ਨੂੰ ਉਹ ਜਗ੍ਹਾ ਇੰਜ ਚਮਕਦੀ ਨਜ਼ਰ ਆਉਂਦੀ ਹੈ ਜਿਵੇਂ ਆਸਮਾਨ ਤੇ ਸਾਨੂੰ ਤਾਰੇ ਚਮਕਦੇ ਨਜ਼ਰ ਆਉਂਦੇ। ਹਜ਼ਰਤ ਸ਼ਾਹ ਵਲੀਉੱਲਾਹ ਸਾਹਿਬ ਬਹੁਤ ਬੜੇ ਬਜ਼ੁਰਗ ਗੁਜ਼ਰੇ ਹੈ, ਉਹਨਾਂ ਨੇ ਫਰਮਾਇਆ ਜਦੋਂ ਨਬੀ ਪਾਕ ਸੱਲਲਲਾਹੁ ਅਲੈਹਿ ਵਸੱਲਮ ਨੇ ਹਿਜਰਤ ਕੀਤੀ ਨਾ, ਹਿਜਰਤ ਤੇ ਗਾਰ ਵਿੱਚ ਰਹੇ, ਤੇ ਗਾਰ ਵਿੱਚ ਸਿੱਦੀਕ ਅਕਬਰ ਨੂੰ ਫਰਮਾਇਆ ਕਿ ਝੋਲੀ ਕਰ, ਮੈਂ ਵਿੱਚ ਆਰਾਮ ਕਰ ਲਵਾਂ। ਫਰਮਾਉਂਦੇ ਕਿ ਸਿੱਦੀਕ ਅਕਬਰ ਦੀ ਝੋਲੀ ਵਿੱਚ ਜਦੋਂ ਕਮਲੀ ਵਾਲੇ ਨੇ ਸਿਰ ਰੱਖਿਆ ਤੇ ਉਹ ਸਿਰ ਇੰਜ ਲੱਗਦਾ ਸੀ ਜਿਵੇਂ ਰੇਲ ਤੇ ਕੁਰਾਨ ਖੁੱਲਾ ਹੋਇਆ। ਸਿੱਦੀਕ ਅਕਬਰ ਦੀਆਂ ਨਜ਼ਰਾਂ ਆਏ ਜੋ ਜੰਮੀਆਂ ਸਨ ਉੱਤੇ ਜਿਵੇਂ ਕੁਰਾਨ ਪੜ੍ਹਨ ਵਾਲੇ ਦੀਆਂ ਕੁਰਾਨ ਤੇ ਲੱਗੀਆਂ ਹੋਈਆਂ ਹੁੰਦੀਆਂ। ਅਗਰ ਅਸੀਂ ਕੁਰਾਨ ਉਹ ਹਦੀਸ ਨਾਲ ਦਿਲ ਲਾਈਏ, ਪੜ੍ਹੀਏ, ਇਸ ਦੇ ਲਈ ਮੇਰੇ ਨਬੀ ਨੇ ਫਰਮਾਇਆ ਕਿ ਤਾਲਾ ਬੋਲ ਇਲਮੇ ਫਰੀਦਾ ਤੇ ਮਲਾ ਕੁੱਲੇ ਮੁਸਲਿਮਿਨ ਵਾ ਮੁਸਲਿਮਾ, ਕਿ ਦੀਨ ਦਾ ਇਲਮ ਸਿੱਖਣ ਹਰ ਮੁਸਲਮਾਨ ਮਰਦ ਔਰ ਔਰਤ ਤੇ ਜ਼ਰੂਰਤ ਦੇ ਮੁਤਾਬਿਕ ਫਰਜ਼ ਹੈ। ਔਰ ਫਿਰ ਆਕਾ ਨੇ ਫਰਮਾਇਆ ਕਿ ਦੁਨੀਆਂ ਦੇ ਵਿੱਚ ਜਿਹਦੇ ਕੋਲ ਮੁਰੱਬੇ ਬਹੁਤੇ ਹੋਣ, ਜ਼ਮੀਨ ਚੋਖੀ ਹੋਵੇ, ਸਮਾਨ ਚੰਗਾ ਹੋਵੇ, ਮਕਾਨ ਸੋਹਣਾ ਹੋਵੇ, ਅਸੀਂ ਆਉਂਦੇ ਹਾਂ ਕਿ ਇਹਦੇ 'ਤੇ ਰੱਬ ਦੀ ਬੜੀ ਮਿਹਰਬਾਨੀ ਕਹਿੰਦੇ ਮੈਂ। ਮਗਰ ਮੇਰੇ ਨਬੀ ਨੇ ਫਰਮਾਇਆ ਕਿ ਨਹੀਂ, ਖਾਣ ਨੂੰ ਕੁਛ ਲੱਭੇ ਤੇ ਭਾਵੇਂ ਨਾ ਲੱਭੇ, ਮਕਾਨ ਹੋਵੇ ਜਾਂ ਨਾ ਹੋਵੇ, ਸਮਾਨ ਹੋਵੇ ਜਾਂ ਨਾ ਹੋਵੇ, ਸਾਕਿਆਂ ਨਾਲ ਜ਼ਿੰਦਗੀ ਬਸਰ ਹੁੰਦੀ ਹੋਵੇ, ਮਗਰ ਮੈਂ ਮੁਹੰਮਦ ਉਸਨੂੰ ਯਕੀਨ ਦਿਲਾਉਂਦਾ ਕਿ ਮੇਰੇ ਰੱਬ ਦੀ ਸਭ ਤੋਂ ਵੱਡੀ ਮਿਹਰਬਾਨੀ ਉਸ ਸ਼ਖਸ ਤੇ ਜੇ ਜਿਹਨੂੰ ਦੀਨ ਦੀ ਦੌਲਤ ਦਿੱਤੀ ਹੋਈ। ਦੁਨੀਆਂ ਦੀ ਦੌਲਤ ਤੇ ਮੇਰੇ ਨਬੀ ਦੇ ਚਾਚੇ ਅਬੂ ਲਾਭ ਕੋਲ ਥੋੜ੍ਹੀ ਸੀ, ਇੰਨੀ ਸੀ ਕਿ ਸੋਨੇ ਦੀਆਂ ਇੱਟਾਂ ਸੀ, ਸੋਨੇ ਦੀਆਂ ਇੱਟਾਂ ਔਰ ਸੋਨਾ ਵੀ ਰੱਜ ਕੇ। ਕਮਲੀ ਵਾਲਾ ਜਦੋਂ ਵਾਹ ਕਰਦਾ ਅੱਲਾ ਦਾ ਮਹਬੂਬ ਪੈਗੰਬਰ ਜਿਹਦੀ ਖਾਤਰ ਰੱਬ ਨੇ ਕਾਇਨਾਤ ਨੂੰ ਵਜੂਦ ਦਿੱਤਾ, ਆਕਾ ਨਾ ਤੁਝ ਦਾ ਪੇਸ਼ਵਾ ਹੈ ਦੀ ਅਗਰ ਪੈਦਾ ਯਹਾਂ ਹੋਤਾ, ਨਾ ਬੁਨਿਆ ਦੇ ਜ਼ਮੀਂ ਹੋਤੀ, ਨਾ ਕਾਇਮ ਆਸਮਾਂ ਹੋਤਾ। ਅੱਲਾ ਦਾ ਮਹਬੂਬ ਪੈਗੰਬਰ ਚੰਦ ਨਾਲੋਂ ਜ਼ਿਆਦਾ ਸੋਹਣੇ ਮੁਖੜੇ ਵਾਲਾ ਨਬੀ ਜਦੋਂ ਬਾਤ ਕਰਦਾ ਮੱਕੇ ਦੀ ਗਲੀ ਵਿੱਚ ਰੱਬ ਦਾ ਕੁਰਾਨ ਸੁਣਾਉਂਦਾ, ਜਰਾ ਤਸੱਵਰ ਚ ਲਿਆਓ ਕਿ ਉਹ ਕਿਹਦਾ ਸਮਾਂ ਹੋਏਗਾ ਜਦੋਂ ਕਮਲੀ ਵਾਲਾ ਖੁਦ ਇਸ ਕੁਰਾਨ ਦੀ ਤਿਲਾਵਤ ਕਰਦਾ ਹੋਏਗਾ। ਬਾਤ ਮੇਰਾ ਨਬੀ ਕਰਦਾ ਕਿ ਲੋਕੋ ਕਈ ਚੀਜ਼ਾਂ ਆਉਂਦੀਆਂ ਨੇ ਉਹ ਬਹੁਤੀਆਂ ਹੋਣ ਤੇ ਸੋਹਣੀਆਂ ਲੱਗਦੀਆਂ। ਮਿਸਾਲ ਦੇ ਤੌਰ ਤੇ ਕਿਸੇ ਨੂੰ ਪੁੱਛੋ ਕਿ ਤੁਹਾਡੇ ਪੁੱਤਰ ਕਿੰਨੇ ਨੇ, ਆਂਦਾ ਜੀ 10। ਸੁਭਾਨ ਅੱਲਾਹ। ਅੱਜ ਵੀ ਤੁਹਾਡੇ ਪੋਤਰੇ ਕਿੰਨੇ ਨੇ, ਅਜੇ ਜੀ 15। ਮਾਸ਼ਾ ਅੱਲਾਹ। ਤੇ ਤੁਹਾਡੇ ਭਤੀਜੇ ਕਿੰਨੇ ਨੇ, 8। ਮਾਸ਼ਾ ਅੱਲਾਹ। ਤੇ ਤੁਹਾਡੇ ਚਾਚੇ ਕਿੰਨੇ ਨੇ, ਅਜੇ ਜੀ 6। ਸੁਭਾਨ ਅੱਲਾਹ। ਜਿੰਨਾ ਕੁਲ ਦਾ ਵੱਧ ਦੱਸੀ ਜਾਏ। ਸੁਭਾਨ ਅੱਲਾਹ। ਇਹਦੇ ਨਾਲ ਉਹਨਾਂ ਨੇ ਪੁੱਛਿਆ ਜੀ ਤੁਹਾਡੇ ਪਿਓ ਕਿੰਨੇ, ਤੇ ਫਿਰ ਡਾਂਗ ਚੱਲਣ ਦਾ ਖਤਰਾ ਨਾ, ਖਤਰਾ ਨਾ ਖਾਨਾ ਖਰਾਬਾ, ਇਹ ਵੀ ਕੋਈ ਸਵਾਲ ਕਰਨ ਦਾ, ਇਹ ਵੀ
कोई गल पुछण दी है। और भैड़िया पुत्र ज्यादा सोहने लगते हैं, पोतरे ज्यादा सोहने लगते हैं, भाणजे भतीजे ज्यादा सोहने लगते हैं, मामे चाचे ज्यादा सोहने लगते हैं। किस्सा मुख्तसर के सौ चाचा ते एक प्यो, चाचा सौ होवे ते सोहना लगता ते प्यो सारे ते बोलो गल सच्ची है कि नहीं, खरी है कि नहीं खरी। पता नहीं तुम तो की सोचते हो, मौल भी आया पता नहीं की वाद करूगा, कौन है की है साढ़े पर कोई बात कराऊगा। मैं तो सीधिया सीधिया गलत दसनिया, क्योंकि बजा है ना कि बंदा एक मन भार चुकता चुक सकता हो तो तीन मन भार रख दी तो गाटे टुटर की गल ना। और तुम छोटी गल समझ रखते हो तो मैं फलसफिया की गल करनी शुरू कर दी तो तुम आप ही बूझू करते हो जाना। इस बार तो गल् मोटिया मोटिया जो सारे समझ आ गया भी चाचा सौ हो गया तो सोहना लगता है, तो प्यो एवं दुनिया में बली ज्यादा हो सोहने लगते, गौस ज्यादा हो सोहने लगते, अबदाल ज्यादा हो सोहने लगते, कुतुब ज्यादा हो सोहने लगते, पीरो मुर्शद ज्यादा हो सोहने लगते, डेढ़ लख सहाबा हो सोहना लगता है, नबी एक लख चौबी हजार हो सोहना लगता है। तो खुदा गल खरी है कि नहीं खरी, जिन्हें असि खुदा कहने अरबी जन कहते रब, अरबी जन की कहते तो जिन्हों असी प्यो कहने अरबी चुन कहते अब, अरबी च की कहते अब, तो जिदा अब एक ना हो प्यो एक ना हो फिर गड़बड़ है, नसब च शक नसब च, फिर जिदा रब एक ना हो मजहब च शक, इंज कह दियो ना खोल दिए तो थोड़ा जहा होर कौड़ा कर दईए ताकि दवाई जिनी कौड़ी अंदर जाएगी उन्ना गंदा मादा बाहर निकलेगा। के जिदा अब एक नहीं, जिदा प्यो एक नहीं, ओदा ओ नसब दा हरामी, ते जिदा रब एक नहीं ओ मजहब दा हरामी। ठीक है कि नहीं ठीक। शेख बाहू रहमतुल्लाह ने इतने याद आरे आप रहमतुल्लाह ने अल्लाह करीम ने सब तो पहला सारे बंदियां दिया रूहां पैदा कीतियां, नबियां दिया बलियां दिया गोता कुतबा अबदाला दिया क्यामत तक जिन्हें जमने इन्हां सारे दिया रूहां नूं पैदा करके अल्लाह पाक ने पुछया कि क्या नास तो बेरबेकुम, ते दसो तुसा सारे दा मैं कल्ला रब या मेरे नाल कोई होर भी शरीक। सारिया ने आखिया कालू बला या अल्लाह तू सानू सारिया नू पैदा करने वाला कल्ला ही, तू साडा कल्ला रब, साडा माबूद कल्ला, मसजूद भी तू ही कल्ला, असि सिजदे तेरे करांगे, मुरादा तेरे कोलो मंगांगे, भुख आवेगी ते रोटी तेरे कोलो मंगांगे, औलाद नहीं होवेगी ते औलाद तेरे कोलो मंगांगे, तेरे नेक बंदियां कोलो दुआवां करवावांगे ते मंगांगे तेरे कोलो। सुल्तान बाहू रहमतुल्लाह फरमांदे पर मामला हो गया उल्ट, कि जो आए दुनिया बिच कहंदे फिर अलफ अलस्तू जान ने सुने आ, ते अगो बला को पर होप दुनिया दी गालिब होई, तो एक पल सोने न देंदी हूं, कार पवे तैनु राहजन दुनिया जेड़ी हकदार राह नरेंदी हूं, पर आश कमूल कबूल ना कीती, कर कर जारी रोंदी हूं। कमली वाल जो बात करता मक्के दियां गलियां अबू लाभ पिछे पिछे जाता, जाके कहता
लोगो मुहम्मद की गल ना मनियो सल्लल्लाहु अलैहि वसल्लम। सरकार का नाम आवे ना जो तो उस वेले मस्ती नाल चूम के आख्या करो सल्लल्लाहु अलैहि वसल्लम। आका फरमांदे तुसी एक वारी आखोगे मेरा रब तुहाडे ते दस सलाम भेजे, दस नेकियां लिख देगा, दस दर्जे बुलंद कर देगा, दस गुनाह मिटा दे। ना एडा सोना जेड़ा एक बारी लै लवे दो गुस्से आप ही आ जाएंगे। मुहम्मद सल्लल्लाहु और किसी आशिक ने क्या खूब आखिया के नाम अहमद, नाम अहमद सुना तो लगे जूमने, नाम अहमद सुना तो लगे जूमने, आशिकों के करीने की क्या बात है। और बन के साइल वहां अंबिया है खड़े, हम सफीरो मदीने की क्या बात है। और जितने सूंगा उसे जिंदगी मिल गई, और सात पुश्तों तलक बढ़ती खुशबू गई। और मुश्को अंबर, मुश्को अंबर में ऐसी कहाँगी, और मुस्तफा के पसीने की क्या बात है। नाम अहमद सुना तो लगे झूमे, आशिकों के करीने की क्या बात है। इस वास्ते जो सरकार का नाम झूम के आख्या करो सल्लल्लाहु अलैहि वसल्लम। साडा सुनिया का तो ईमान जे ईमान की अकीदे की गल घुट के नड़ नाल बन लिया जी कि सारिया खुशियां एक पासे कर लो। तो जिस दिन कमली वाला मक्के च पैदा होया उस दिन की खुशी का मुकाबला कर सकदियां, ते सारिया मुसीबत एक पासे कर लो। जिस दिन मुस्तफा करीम ने वफात पाई उस दिन दे सदमे का मुकाबला कर सकदियां। पुछो सिद्दीक अकबर कोल, पुछो अली मुर्तजा कोल, पुछो हजरत फातिमा ज़हरा कोल कि जिदन मेरा अब्बा फौत होया सिद्दीक अकबर भी बैठे रो रहे सन, फारूक आजम की हालत ही कुछ और सी, हजरत अली आका दी कब्र करते बैठ के नाले रोंदे सन, नाले कहंदे यार कुल्ला जे तुसी सबर दी तलकीन ना कीती हुंदी ते मैं अज इन्ना रोंदा, इन्ना रोंदा कि अपनियां अखां दी रोशनी खत्म कर लैंदा। पर तुसे सबर दी तलकीन कीती है, मैं सबर करांगा। की करांगा? इस वास्ते सदमा जिन्ना वड्डा होवे मोमिन दी सिफत है रब दौलत के राहत देवे ते मोमिन शुक्रिया अदा करदा है, शुक्र करदा है। जे मुसीबत आ जाए प्यारे तो प्यारा उठ जाए, तो जान लुट जाए, समान लुट जाए, तो फिर मोमिन सबर करदा। फिर की करदा? सबर करदा। मुसीबत आवे तो पिटना नहीं शुरू करदा, तो राहत आवे तो नचना नहीं शुरू करदा। मोमिन की अलामत नहीं जे कि चार पैसे आ गए तो नचना शुरू करता, ढोल बजाने शुरू कर दिते, कंजर बगाने शुरू कर दिते, कंजरों ने बन चढ़ के वेलां दित्तियां, ऐ रसूलुल्लाह दे नात खान नात खानी करते एक रुपया भी झुग्गे चो निकलना बड़ी औखा हो जाता है ना। खड़ूसे को भी कितने पता नहीं किन्नी किन्नी गुत्थ च दिता आया होता, टैमा ला ला के कढ दे बड़े आरामदार एहसान चाढ़ के कंजर भंड हो चढ़ के आते ने फिड़े मुतू आखा। जो तुम अरबी पढ़ी हो ना अपने मजहब का मुताला किया हो अल्लाह की कसम कहते ना फलाने के ना भी जेल तो तुम पता लगे भी वेल का माना। जो तुम अरबी पढ़ी हो मजहब तो वाकफ हो वेल का माना तेरे ना भी मौत हो गई हलाकत हो गई। तो कई बार इंज भी कहता कि पंजा से बारह के ना की जेल यानी पंजा से बारह के ना की मौत, लेकिन असी हस हस के कढ लिया फिर गुरु सिंह के नीचे कजड़ा फलाने नकली बड़े पैसे दिते। अल्लाह करीम दौलत देवे तो खर्च भी सही जगह से करने की कोशिश की।
ਵੀ ਹਾਂ ਤੇ ਮੋਮਿਨ ਮਾਲ ਦੌਲਤ ਆਵੇ ਤੇ ਸ਼ੁਕਰ ਕਰਦਾ, ਫਜ਼ੂਲ ਨਹੀਂ ਬਣਾਉਂਦਾ। ਮੁਸੀਬਤ ਆਵੇ ਸਬਰ ਕਰਦਾ, ਫਿਰ ਕੀ ਕਰਦਾ ਸਬਰ ਕਰਦਾ। ਸਰਕਾਰ ਦੀ ਵਫਾਤ ਵਾਲੇ ਸਦਮੇ ਦੀ ਕੋਈ ਮੁਸੀਬਤ ਮੁਕਾਬਲਾ ਕਰਦੀ ਨਹੀਂ ਹੈ, ਨਾ ਕਿਸੇ ਸ਼ਹੀਦ ਦੀ ਮੌਤ, ਨਾ ਕਿਸੇ ਆਪਣੇ ਪਿਆਰੇ ਦੀ ਮੌਤ ਆਕਾ ਦੀ ਵਫਾਤ ਵਾਲੇ ਸਦਮੇ ਦਾ ਮੁਕਾਬਲਾ ਕਰ ਸਕਦੀ ਨਹੀਂ। ਅੱਲਾ ਕਰੀਮ ਹਰ ਸਦਮੇ ਤੇ ਸਬਰ ਦੀ ਤੌਫੀਕ ਦੇ। ਆਹ ਇਹ ਅਕੀਦੇ ਦੀ ਗੱਲ ਦਰਮਿਆਨ ਚ ਦੱਸ ਦਿੱਤੀ। ਅਰਜ਼ ਕਰ ਰਿਹਾ ਸਾ ਕਿ ਆਖ ਆਵਾਜ਼ ਕਰ ਦੇ, ਅਬੂ ਲਾਹਬ ਵੀ ਪਿੱਛੇ ਪਿੱਛੇ ਜਾਂਦਾ ਜਾ ਕੇ ਕਹਿੰਦਾ, ਲੋਕੋ ਮੁਹੰਮਦ ਦੀ ਗੱਲ ਨਾ ਮੰਨਿਓ ਸੱਲੱਲਾਹੁ ਅਲੈਹਿ ਵਸੱਲਮ। ਕਿਉਂ ਕਿ ਪਹਿਲੀ ਤੇ ਗੱਲ ਇਹ ਜੇ ਕਿਆਮਤ ਆਉਣੀ ਨਹੀਂ, ਕਿਉਂਕਿ ਆਕਾ ਤੇ ਇਹੋ ਹੀ ਫਰਮਾਉਂਦੇ ਸਨ ਕਿ ਅਸੀਂ ਵਾਅਦਾ ਕਰਕੇ ਆਏ ਹਾਂ ਉੱਥੇ ਕਿ ਰੱਬਾ ਰੱਬ ਤੈਨੂੰ ਮੰਨਾਂਗੇ, ਸਿਜਦੇ ਤੇਰੇ ਕਰਾਂਗੇ, ਮੁਰਾਦਾਂ ਤੇਰੇ ਕੋਲੋਂ ਮੰਗਾਂਗੇ, ਔਲਾਦਾਂ ਤੇਰੇ ਕੋਲੋਂ ਮੰਗਾਂਗੇ, ਹਾਜਤਾਂ ਪੂਰੀਆਂ ਤੇਰੇ ਕੋਲੋਂ ਕਰਵਾਵਾਂਗੇ। ਯਾ ਅੱਲਾ ਦੁੱਖ ਸੁੱਖ ਵਿੱਚ ਤੈਨੂੰ ਪੁਕਾਰਾਂਗੇ, ਨੇਰੇ ਸਵੇਰੇ ਵਿੱਚ ਤੈਨੂੰ ਪੁਕਾਰਾਂਗੇ, ਦਰਿਆ ਵਿੱਚ ਖੁਸ਼ਕੀ ਵਿੱਚ ਤੈਨੂੰ ਪੁਕਾਰਾਂਗੇ, ਤੇਰੇ ਸਿਵਾ ਕਿਸੇ ਹੋਰ ਨੂੰ ਪੁਕਾਰਦੇ ਨਹੀਂ। ਆਕਾ ਇਹ ਵਾਦ ਕਰਦੇ ਤੇ ਅਬੂ ਲਾਹਬ ਕਹਿੰਦਾ, ਇਹਨਾਂ ਦੀ ਨਾ ਮੰਨਿਓ, ਤੁਸੀਂ ਲਾਤ ਉਦਾਂ ਨੂੰ ਪੁਕਾਰਿਓ, ਉਹ ਵੀ ਦਿੰਦੇ ਨੇ। ਕਿਵੇਂ ਹੋ ਸਕਦਾ ਕਿ ਇੱਕ ਰੱਬ ਸਾਰਿਆਂ ਦੇ ਕੰਮ ਕਰੇ? ਆਕਾ ਫਰਮਾਉਂਦੇ, ਭੈੜਿਆ ਤੇਰੀ ਮੱਤ ਕਿਉਂ ਮਾਰੀ ਗਈ? ਜੇ ਇੱਕ ਰੱਬ ਸਾਰਿਆਂ ਨੂੰ ਪੈਦਾ ਕਰ ਸਕਦਾ ਤੇ ਸਾਰਿਆਂ ਦੀ ਸੁਣ ਵੀ ਸਕਦਾ ਹੈ, ਸੁਣ ਵੀ ਸਕਦਾ ਹੈ, ਹਰ ਥਾਂ ਹਰ ਵੇਲੇ ਹਰ ਜਗ੍ਹਾ ਤੇ। ਅੱਲਾ ਕਰੀਮ ਨੇ ਫਰਮਾਇਆ ਮੈਂ ਸੁਣਦਾ, ਅੱਲਾ ਪਾਕ ਨੇ ਫਰਮਾਇਆ ਜਿਹਨੂੰ ਤੁਸੀਂ ਪੁਕਾਰੋ, ਹੋ ਸਕਦਾ ਉਹ ਨੀਂਦਰ ਵਿੱਚ ਹੋ ਸਕਦਾ ਉਹ, ਤੇ ਜੇ ਮੈਨੂੰ ਪੁਕਾਰੋ ਤੇ ਨੀਂਦਰ ਦੇ ਇੱਕ ਪਾਸੇ ਰਹਿ ਗਈ। ਲਾ ਤਾ ਕੁਦੂ ਸੀ ਨਾ ਤੂੰ ਅਲਾ ਨਉ, ਮੈਨੂੰ ਤੇ ਊਂਗ ਵੀ ਨਹੀਂ ਆਉਂਦੀ। ਊਂਗ ਜਾਣਦੇ ਹੋ? ਕਈ ਬੱਚੇ ਊਂਗ ਦੇ ਹੋਣੇ ਨੇ ਵਿਚਾਰੇ, ਪਾਸੇ ਮਾਰ ਗਏ। ਯਾ ਅੱਲਾ ਤੈਨੂੰ ਊਂਗ ਕਿਉਂ ਨਹੀਂ ਆਉਂਦੀ? ਨੀਂਦਰ ਤੇ ਬੜੀ ਚੰਗੀ ਹੈ, ਤੇ ਕੀੜੇ ਲੱਥ ਜਾਂਦੇ, ਸਾਰੀ ਦਿਹਾੜੀ ਦਾ ਬੰਦਾ ਥੱਕਿਆ ਚੁੱਕਿਆ ਹੋਵੇ, ਰਾਤ ਨੂੰ ਸੌ ਜਾਵੇ ਤੇ ਥਕੇੜੇ ਦੂਰ। ਅੱਲਾ ਕਰੀਮ ਨੇ ਫਰਮਾਇਆ ਜੇ ਮੈਂ ਸੌ ਜਾਂਦਾ ਤੇ ਰਾਤ ਨੂੰ ਜਿਹੜਾ ਤਹੱਜਦ ਪੜਨ ਵਾਸਤੇ ਮਸੀਤੇ ਆਉਂਦਾ ਉਹਦੀਆਂ ਦੁਆਵਾਂ ਕੌਣ ਸੁਣਦਾ? ਜੇ ਮੈਂ ਸੌ ਜਾਂਦਾ ਤੇ ਜਦੋਂ ਨਮਰੂਦ ਨੇ ਮੇਰੇ ਇਬਰਾਹੀਮ ਖਲੀਲ ਨੂੰ ਅੱਗ ਵਿੱਚ ਸੁੱਟਿਆ ਸੀ ਉਹਦੀਆਂ ਦੁਆਵਾਂ ਕੌਣ ਸੁਣਦਾ? ਪਰ ਜੇ ਮੈਂ ਸੌ ਜਾਂਦਾ ਜਦੋਂ ਭਰਾਵਾਂ ਨੇ ਯੂਸਫ ਨੂੰ ਖੂਹ ਵਿੱਚ ਸੁੱਟਿਆ ਸੀ ਉਹਦੀਆਂ ਪੁਕਾਰਾਂ ਕੌਣ ਸੁਣਦਾ? ਜੇ ਮੈਂ ਸੌ ਜਾਂਦਾ ਤੇ ਮੱਛਲੀ ਦੇ ਢਿੱਡ ਵਿੱਚ ਯੂਨਸ ਦੀਆਂ ਕੌਣ ਸੁਣਦਾ? ਜੇ ਮੈਂ ਸੌ ਜਾਂਦਾ ਤੇ ਫਿਰ ਯੂਸਫ ਨੂੰ ਜਦੋਂ ਦਲੇਖਾ ਨੇ ਸੱਤਵੀਂ ਕੋਠੜੀ ਚ ਦਾਵਤ ਤੇ ਗੁਨਾਹ ਦਿੱਤੀ ਸੀ ਉਹਦੀਆਂ ਪੁਕਾਰਾਂ ਸੁਣ ਕੇ ਦਰਵਾਜ਼ੇ ਕੌਣ ਖੋਲਦਾ? ਯਾ ਅੱਲਾ ਕਰੀਮ ਨੇ ਫਰਮਾਇਆ ਕਿ ਲਾ ਤਾ ਕੁਦੂ ਸੀ ਨਾ ਤੂੰ ਅਲਾ ਨਉ, ਭਾਵੇਂ ਜਿਹੜੇ ਵੇਲੇ ਮਰਜ਼ੀ, ਰਾਤ ਨੂੰ, ਦਿਨ ਨੂੰ, ਇੱਕ ਵਜੇ, ਦੋ ਵਜੇ, ਢਾਈ ਵਜੇ, ਤਿੰਨ ਵਜੇ, ਦਾਵਾ ਫਰੀਦ ਜਗਰਗੰਜ ਰਹਿਮਤ ਨਾ ਲੈਣ ਇਸ ਲਈ ਫਰਮਾਇਆ ਨਾ ਕਿ ਉੱਠ ਫਰੀਦਾ ਸੁੱਤਿਆ ਤੇ ਹੋਰੋ ਕੱਖ ਮਸੀਹ ਕਿ ਤੂੰ ਸੁੱਤਾ ਰੱਬ ਜਾਗਦਾ ਤੇ ਤੇਰੀ ਡਾਢੇ ਨਾਲ ਪਰੀ ਤੇਰੀ ਉਹਦੇ ਨਾਲ ਪਰੀ ਤੇ ਜਿਹੜਾ ਜਾਗਦਾ ਹੀ ਰਹਿੰਦਾ ਸੌਂਦਾ, ਸਾਰੀ ਕਾਇਨਾਤ ਸੌ ਜਾਂਦੀ ਹੈ ਉਹ ਸੌਂਦਾ, ਤੇ ਨੇੜੇ ਢਾਈ ਨੇੜੇ ਢਾਈ। ਅੱਲਾ ਫਰਮਾਉਂਦੇ ਮੈਂ ਆਪਣੇ ਬੰਦੇ ਦੇ ਗੁਮਾਨ ਦੇ ਮੁਤਾਬਕ ਹੁੰਦਾ, ਬੰਦੇ ਦੇ ਗੁਮਾਨ ਦੇ ਨੇੜੇ ਅੱਡਾ ਕਿ ਨਾ ਲੋ ਆਖਰਾ ਬੁਈ ਲਈ ਹੈ ਮਿਨ ਹਬਲਿਲ ਵਰੀ, ਤੇਰੀ ਆ ਸ਼ਾਹ ਰੱਖ ਵੀ ਹੈ ਤੇਰੇ ਕੋਲੋਂ ਦੂਰ ਹੈ, ਮੈਂ ਇਹਦੇ ਨਾਲੋਂ ਵੀ ਨੇੜੇ। ਕਿਸੇ ਨੇ ਸਿਉਂ ਆਖਿਆ ਨਾ ਕਹਿੰਦੀਆਂ ਲੈ ਅੱਖੀਆਂ ਖੋਲ ਕੇ ਵੇਖ ਮੂਰਖ,
ਤੇ ਜਿਹਨੂੰ ਢੂੰਢਣਾ ਏ ਤੇਥੋਂ ਦੂਰ ਨਹੀਂ ਤੇ ਚਾਮ ਚਿੱਤ ਬੰਦੋ ਅੰਨਾ ਆਪ ਹੋਇਓ ਤੇ ਆਪ ਤਾਪ ਦਾ ਕੁਝ ਕਸੂਰ ਨਹੀਂ ਰੱਗ ਦੀ ਬਹੁਤ ਨਜ਼ਦੀਕ ਹੈ ਤੇ ਤੇਰਾ ਆਪਣਾ ਕਲਬ ਹਜ਼ੂਰ ਨਹੀਂ ਸਾਡੇ ਦਿਲਾਂ ਵਿੱਚ ਗਲਾਸ ਤਾਂ ਵਸੀਆਂ ਹੋਈਆਂ ਤੇ ਫਿਰ ਰੱਬ ਦੀ ਰਬੂਬੀਅਤ ਤੁਹਾਨੂੰ ਕਿਵੇਂ ਸਮਝਾਵੇ ਆਕਾ ਫਰਮਾਉਂਦੇ ਕਿ ਮੇਰੇ ਰੱਬ ਨੂੰ ਕਿਹੜੇ ਵੇਲੇ ਜਦੋਂ ਚਾਹੋ ਹਜ਼ੂਰ ਨਹੀਂ ਸਾਡੇ ਦਿਲਾਂ ਵਿੱਚ ਗਲਾਸ ਤਾਂ ਵਸੀਆਂ ਹੋਈਆਂ ਤੇ ਫਿਰ ਰੱਬ ਦੀ ਰਬੂਬੀਅਤ ਤੁਹਾਨੂੰ ਕਿਵੇਂ ਸਮਝਾਵੇ ਆਕਾ ਫਰਮਾਉਂਦੇ ਕਿ ਮੇਰੇ ਰੱਬ ਨੂੰ ਕਿਹੜੇ ਵੇਲੇ ਜਦੋਂ ਚਾਹੋ ਨੇਰੇ ਚ ਸਵੇਰੇ ਚ ਪੁਕਾਰੋ ਤੇ ਮੇਰਾ ਰੱਬ ਸੁਣਦਾ ਹੈ ਅਬੂ ਨਾਬ ਕਹਿੰਦਾ ਨਹੀਂ ਕਿਆਮਤ ਆਉਣੀ ਨਹੀਂ ਇਹ ਕਿਵੇਂ ਹੋ ਸਕਦਾ ਕਿ ਇੱਕ ਰੱਬ ਸਾਰਿਆਂ ਦੇ ਕੰਮ ਕਰੇ ਉਹਦੀ ਅਕਲ ਕੰਮ ਕਰ ਦਿੱਤੀ ਅਕਲ ਕੋ ਕੰਮ ਲੈਂਦਾ ਕਿ ਇੱਕ ਰੱਬ ਸਾਰਿਆਂ ਦੇ ਕੰਮ ਕਰ ਸਕਦਾ ਨਹੀਂ ਆਕਾ ਨੇ ਫਰਮਾਇਆ ਚੱਲਿਆ ਮੇਰਾ ਰੱਬ ਸਾਰਿਆਂ ਨੂੰ ਪੈਦਾ ਕਰ ਸਕਦਾ ਤੇ ਸਾਰਿਆਂ ਦੇ ਕੰਮ ਨਹੀਂ ਕਰ ਸਕਦਾ ਖੁਦਾ ਤੋਂ ਭੁੱਲ ਗਏ ਲੋਕ ਫਿਕਰੇ ਰੋਸੀ ਮੇ ਖਿਆਲ ਰਿਜ਼ਕ ਹੈ ਰਾਜ਼ਕ ਦਾ ਕੁਛ ਖਿਆਲ ਨਹੀਂ ਤੂੰ ਇਹਨਾਂ ਦੀ ਗੱਲ ਨਾ ਮੰਨਿਓ ਪਹਿਲੀ ਤੇ ਗੱਲ ਹੈ ਕਿਆਮਤ ਆਉਣੀ ਨਹੀਂ ਜੇ ਆਈ ਤੇ ਸਜ਼ਾ ਹੋਣੀ ਨਹੀਂ ਜੇ ਸਜ਼ਾ ਹੋਈ ਤੇ ਮੇਰੇ ਕੋਲ ਦੌਲਤ ਇੰਨੀ ਹੈ ਕਿ ਮੈਂ ਰੱਬ ਨੂੰ ਦੇ ਕੇ ਛੁੱਟ ਜਾਂਦਾ ਅੱਜ ਕੱਲ੍ਹ ਵੀ ਕਰਦੇ ਨਾ ਲੋਕ ਆਪਣੇ ਕੋਲ ਫਿਰ 10 ਮਿੰਟ ਫਿਰ ਮਿਲ ਗਿਆ ਕਿਸੇ ਦੀ ਲੜਕੀ ਚੁੱਕ ਲਓ ਥਾਣਾ ਆਪਣਾ ਹੀ ਹੈ ਕਿਸੇ ਨੂੰ ਨਜਾਇਜ਼ ਕਤਲ ਕਰ ਦਿਓ ਉਹ ਦੌਲਤ ਬਥੇਰੀ ਹੈ ਪੈਸੇ ਲਾ ਦਿਆ ਕਿੱਲਾ ਜ਼ਮੀਨ ਦਾ ਵੇਚ ਦਿਆਂਗੇ ਕੋਈ ਨੀ ਪੁੱਛਣ ਵਾਲਾ ਕਹਿੰਦੇ ਕਿ ਨਹੀਂ ਕਰਦੇ ਅੱਲਾ ਪਾਕ ਨੇ ਫਰਮਾਇਆ ਕਮਲੀ ਵਾਲਾ ਇਹਦੀ ਇਹ ਬੇਹੂਦਾ ਬਕਵਾਸ ਸੁਣ ਕੇ ਪਰੇਸ਼ਾਨ ਨਾ ਹੋਇਓ ਕਿ ਯਾ ਅੱਲਾ ਇਹ ਤੇ ਇਹੋ ਜਿਹੀ ਲਕਚਰ ਦਿੰਦਾ ਹੈ ਮੇਰੇ ਅੱਲਾ ਨੇ ਫਰਮਾਇਆ ਕਮਲੀ ਵਾਲਾ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਵੇਖੋਗੇ ਕਿ ਮਾਂ ਅਗਨਾ ਅਨੂ ਮਾਲੂ ਮਾਂ ਕਸਾਬ ਨਾ ਇਹਦਾ ਮਾਲ ਇਹਦੇ ਕੰਮ ਆਏਗਾ ਨਾ ਇਹਦੀ ਔਲਾਦ ਇਹਦੇ ਕੰਮ ਆਏਗੀ ਤੁਸੀਂ ਆਪਦੇ ਮਜ਼ਹਬ ਦਾ ਮੁਤਾਲਾ ਕਰੋ ਤਾਰੀਖਾਂ ਵੇਖੋ ਉਲਮਾ ਕੋਲੋਂ ਪੜ੍ਹੋ ਸੁਣੋ ਪਤਾ ਲੱਗੇਗਾ ਕਿ ਜਿੱਦਣ ਅਬੂ ਲਾਬ ਮਰਿਆ ਇੰਨੀ ਲਾਸ਼ ਉਹਦੀ ਤਰਕ ਗਈ ਨਾ ਕਿਸੇ ਪੁੱਤਰ ਨੇ ਹੱਥ ਲਾਇਆ ਨਾ ਕਿਸੇ ਰਿਸ਼ਤੇਦਾਰ ਨੇ ਹੱਥ ਲਾਇਆ ਨਾ ਕਿਸੇ ਯਾਰ ਨੇ ਹੱਥ ਲਾਇਆ ਚੂੜਿਆਂ ਭੰਗੀਆਂ ਨੂੰ ਸੱਦਿਆ ਗਿਆ ਉਹਨਾਂ ਨੇ ਵੀ ਨੱਕਾਂ ਤੇ ਕੱਪੜੇ ਲਪੇਟ ਕੇ ਲੰਮੇ ਲੰਮੇ ਵਾਸਤਾਂ ਨਾਲ ਟਿੱਕ ਟਿੱਕ ਕੇ ਖਾਡੇ ਚ ਸੱਟਿਆ ਅੱਲਾ ਨੇ ਫਰਮਾ ਕਮਲੀ ਵਾਲਾ ਹੁਣ ਕਿੱਥੇ ਗਿਆ ਇਹਦਾ ਮਾਲ ਜਿਹਦੇ ਤੇ ਨੱਚਦਾ ਸੀ ਕਿੱਥੇ ਗਈ ਇਹਦੀ ਔਲਾਦ ਜਿਹਦੇ ਤੇ ਆਕੜਦਾ ਸੀ ਮੀਆਂ ਦੋ ਦਿਨ ਚ ਜ਼ਿੰਦਗੀ ਤੇ ਨਾ ਇਤਨਾ ਉਛਲ ਕੇ ਚੱਲ ਰਸਤਾ ਹੈ ਚੱਲ ਚਲਾਓ ਕਾ ਦੁਨੀਆ ਸੰਭਲ ਕੇ ਚੱਲ ਬਹੁਤ ਲੋਕ ਦੁਨੀਆ ਮੇ ਦੇਖੇ ਕਿ ਜਿਨ ਕਾ ਮੁਸੈਜਨ ਬਦਨ ਥਾ ਮੁਸੈਜਨ ਕਫਨ ਥਾ ਜੋ ਕਬਰੇ ਕੋਹਨ ਉਨਕੀ ਖੋਦੀ ਤੋ ਦੇਖਾ ਨਾ ਤਾਰੇ ਕਫਨ ਥਾ ਨਾ ਜੁਜ਼ਵੇ ਬਦਨ ਥਾ ਹਜ਼ਰਤ ਈਸਾ ਅਲੈਹ ਸਲਾਮ ਦੇ ਜ਼ਮਾਨੇ 'ਚ ਦੋ ਜ਼ਿਮੀਦਾਰ ਝਗੜਾ ਕਰਨ ਲੱਗ ਪਏ ਇੱਕ ਕਹਿੰਦਾ ਕਿੱਲਾ ਮੇਰਾ ਦੂਜਾ ਕਹਿੰਦਾ ਮੇਰਾ ਕਰੀਬ ਜਿਹੜੇ ਡਾਂਗਾ ਚੱਲ ਪੈਂਦੀ ਹੈ ਸਿਰ ਪਾੜ ਜਾਂਦੇ ਆਖਰ ਇਹੋ ਜਿਹੀਆਂ ਗੱਲਾਂ ਵੀ ਝਗੜੇ ਹੁੰਦੇ ਨੇ ਈਸਾ ਅਲੈਹ ਸਲਾਮ ਕੋਲੋਂ ਮੰਗੇ ਇੱਕ ਨੇ ਕਿ ਅੱਲਾਹ ਦੇ ਨਬੀ ਸਾਡਾ ਫੈਸਲਾ ਤੇ ਕੋਈ ਸਾਡੀ ਕਿ ਕੀ ਫੈਸਲਾ ਹੈ ਕਿ ਜਨਾਬ ਮੈਂ ਕਹਿੰਦਾ ਜ਼ਮੀਨ ਮੇਰੀ ਹੈ ਇਹ ਤੇ ਜ਼ਮੀਨ ਹੈ ਈਸਾ ਅਲੈਹ ਸਲਾਮ ਨੇ ਫਰਮਾਇਆ ਅੱਛਾ ਹਜ਼ਰਤ ਈਸਾ ਅਲੈਹ ਸਲਾਮ ਨੇ ਉਸ ਜ਼ਮੀਨ ਚੋਂ ਇੱਕ ਮੁੱਠੀ ਮਿੱਟੀ ਦੀ ਚੱਕੀ ਇੱਕ ਮੋਟ ਕੱਟ ਕੇ ਫਰਮਾਇਆ ਕਿ ਮਿੱਟੀ ਤੂੰ ਦੱਸ ਕੇ ਤੂੰ ਇਹਦੀ ਇਹਦੀ ਰੱਬ ਨੇ ਮਿੱਟੀ ਨੂੰ ਜ਼ੁਬਾਨ ਦੇ ਦਿੱਤੀ ਰੱਬ ਬੁਲਾਵੇ ਤੇ ਮਿੱਟੀ ਨੂੰ ਬੁਲਾ ਦਿੰਦਾ ਨਾ ਬੁਲਾਵੇ ਤੇ ਜ਼ੁਬਾਨਾਂ ਵਾਲਿਆਂ ਨੂੰ ਗੁੰਗ ਕਰ ਦਿੰਦਾ ਇਹ ਉਹਦੀ ਸ਼ਾਨ ਹੈ ਅਬੂ ਜਾਲ ਦੀ ਮੁੱਠੀ ਬੰਦ ਕਰਕੇ ਆਇਆ ਸੀ ਨਾ ਮੇਰੇ ਨਬੀ ਦੇ ਕੋਲ ਕੰਕਰ ਲੈ ਕੇ ਮੁੱਠ ਬੰਦ ਕਰਕੇ ਆਇਆ
मौलाना रूम परमान दे आके कहन लगा कर रसूली चीख दर मुश्तम ने हां अगर तुसी रसूल हो ते दसो मेरी मुठ विच की है घर खबरदारी दे राजे आसमां अगर तुसी कहंदे हो कि मैं रसूल हां आसमाना दियां खबरां देना ते दसो ना मेरी मुठ विच की जरा मेरी मुठ दी खबर पहला दियो मेरे नबी ने फरमाया ये तो कोई कमाल की गल नहीं अब मुंडे बह जाते ना छोटे छोटे बांटे लैके ये इंज करके ना ऊ करके ऊ करके दूसरे पुछदा तां कली के जोता और दूजा शरारती होंदा ना कहंदा जोता वो जो खोलता तो जोता निकल आंदा उन्होंने नबी मान लेंगे की ख्याल उन्होंने नबी मान लेंगे अबू जान का मगज सी इंज का कि जे मेरी मुठ वाली शह लभ लई बुझ लई तो नबी ने ते जे ना बुझी तो नबी नहीं मेरे आका ने फरमाया अबू जान लाया तो कोई कमाल की गल नहीं मौलाना रूम फरमांदे आका ने फरमाया गुप्त नबी पाक गोयंबतो या के हुमा चीज कुनत गुफ्तगो अबू जाला तू दस मैं दसा तेरी मुठ च की है या तेरी मुठ वाली शह दसे के मैं जी हां अबू जाल चिट्ठिया कहंदा है किवें हो सकदा कि मेरी मुठ वाली शह बोल के आखी आका ने फरमाया ओ इजो ही तो तेरे भेजे दा फतूर है मैं आना जेड़े रब ने मैनू सच्चा रसूल बना के भेजा है और रब कादर है कि तेरी मुठ वाली शह कोलो मेरी रिसालत की गवाही दवा दे गुप्त अबू जाल दोयम ना तेरा अलग अबू जाल नहीं हो सकता कि मेरी मुठ वाली शह बोले ते गुप्त नबी पाक खुदा का बेरस ये निगल आखी ते अबू जाल दी मुठ च कंकरा ने आके अल्लाह इलाहा इल्लल्लाह मुहम्मदुर रसूलुल्लाह उठे बजे सी जंदरे उन्हें कंकर जोड़ दिते कहंदा गुप्त नबी ने जादूगर रस कंकर छोड़ दिते ते जिथे रब जंदरा मार देवे कोई खोल सकदा अल्लाह ने फरमाया कमली वाला फिकर ना कर गमगीन ना होई है मेरी शान के मैं यादिल्लाहु बना मुसल्लाला जिन्नू मैं हदायत देवा ओनू कोई गुमराह कर सकदा ते मैं योगलेनू बना दियाला जिन्हों मैं गुमराह कर देवा ओनू कोई हदायत दे सकता हालांकि कंकरा ने अबू जाल दी मुठ विच चीख चीख के आख्या के अबू जाल ना नहीं होता है कुछ हासिल मकर से हुज्जत से हीले से फला है तीनों दुनिया है मुहम्मद के वसीले से और मुझे कोई जुटलाए या करे मेरा गुमा कोई मुहम्मद है रसूलुल्लाह नहीं है इसमें शक कोई रब अकले सलीम दे दे सही समझ दे दे आमीन आखो हक समझण दी ते हक आखण हक ते डटण दी तौफीक दे दे जिन शिकनिया तो रब महफूज फरमा दे जिन तोड़न तो रब महफूज फरमा दे मोमिन दा दिल ते हुंदा ही मुहब्बत दा मरकज मोमिन दा दिल मुहब्बत दा एदे विच रब दी मुहब्बत रब दे रसूल दी मुहब्बत रसूल दे सहाबा दी मुहब्बत अहले बैत दी मुहब्बत हसन हुसैन दी मुहब्बत अजी अबू बकर उमर उस्मान अली तलहा ज़ुबैर दी मुहब्बत एक लाख डेढ़ हजार दे डेढ़ लाख दे करीब सहाबा दी मुहब्बत अल्लाह दे बलिया दी मुहब्बत कुरान दी मुहब्बत नबी दे फरमान दी मुहब्बत मोमिन दा दिल मुहब्बत दा मरकज हुंदा है मुनाफक दा दिल अदावत दा मरकज हुंदा रब अदावत तो बचावे मोहब्बत का फरमावे आमीन आखो हां आका ने फरमाया कि रब दी सब तो वड्डी मेहरबानी उस जगत ते जिन्नू दीन दी दौलत दे दे दुनिया दी दौलत अबू लाब कोल सी मगर जहन्नम दा बालन बन गया ते दूसरे पासे देखो काले बिलाल नी तन ढकन वास्ते पूरा कपड़ा भी नहीं सिर छुपाण लई कुल्ली भी नहीं मोटे होंठ छीन दी जगह सीन निकलदा है ते वक्त ए दे के कमली वाला
अपने नबूबत वाले सीने नाल बिलाल का काला सीना लाऊंगा। ये मुकद्दरा दी गल है, अपने अपने मुकद्दरा दी उंदी ये गल, अपने अपने मुकद्दरा दी हुंदी ये गल। ओए कईयां दानियां हजारां सिमके दे बल, ते जिस दी डाची कदम एक न सकदी सी चल, ओए अर्श दे शाह सवारां दे कम आ गई। ए बख्तां दी गल, बिलाल दा काला सीना कमली वाले दे सीने नाल लगे नबूवत वाले सीने दे नाल, ते सीना भी ओ जित सीने दियां रब कुरान विच कसमां खावे। वल असर तेरे, एक आशिक ने किया कि वल असर तेरे जमाने की कसम, आका वल असर तेरे जमाने की कसम, अलम नशरा तेरे सीने की कसम, और बल बल तेरे वतन की कसम, कि ला उक्सिमु बिहादल बलद व अंता हिलुम बिहादल बलद व वालिदी व मा बलद। रब्बा मक्के दिया कसमा क्यों खाना है कि इतने बैतुल्ला बने, अल्लाह ने फरमाया नहीं है, इब्राहिम अलैहिस्सलाम ने तामीर किया, मैं उदो न कसम खादी, हजरत इस्माइल अलैहिस्सलाम ने करते रहे, मैं उदो न कसम खादी, मैं हुण इस लई कसम खाना कि इत्थे मेरे महबूब दे नबूवत वाले पैर लगते। बल बल तेरे, बल असर तेरे जमाने की कसम, अलम नशरा तेरे सीने की कसम, और बल बल तेरे वतन की कसम, तेरे रहने की जाता क्या कहना, ते शाने के बुर्राक थके, बुर्राक थके जिब्रील रुके, तो कदम भी आगे चल न सके, दो कदम भी आगे चल न सके, रब उदनो हबीबी मिन्नू कहे के सोनिया होर नेड़े हो जा, होर नेड़े हो जा, जिब्रील आके आका अगे नहीं जा सकता। आपने परमात मक्के चल नहीं सही दसिया के मैं उतो तक जावांगा, अगे नहीं जाता, ऐसे आके मैनू कलिया खड़न लगे। बुजुर्गा ने लिखिया है ये मिराज का साथी जिब्रील, मिराज वाली रात का साथी थी, जे हिजरत वाली रात का साथी होंदा ना सिद्दीक, ये कमली वाला अबू बकर नू पेशकश करदा, मिराज दे साथी ने कहता या तुल्ला जे मैं अगे जाना तो मेरा तेरे नूरानी परा नू रब का नूर साड़ देगा, लिहाजा मैं अगे जा सकदा। ते जे हिजरत की रात का साथी होंदा अबू बकर कमली वाला पेशकश करदा, अब अल्लाह करीम सिद्दीक अकबर नू उड़न की ताकत दे देंदा, अबू बकर नू पता होंदा अगे जावांगा सड़ जावांगा, ते सिद्दीक दी मुहब्बत ते इश्क दा तकादा है सी, अर्ज करदा कमली वालिया मैं सड़ के सवा हो जांगा पर अपने महबूब दा दामन नहीं छड्डा, ते छड्डिया भी नहीं, छड्डिया भी या रैब वो था सैयद अब्रार का साथी, अल्लाह की कसम सुलहों का पैकार का साथी, या देख ले ऐ आत्मा के सिद्दीक के मुनकर रौजे में भी अब साथ है वो गार का साथी, रब उदनो हबीबी मिन्नी कहे के दोनिया होर नेड़े हो जा, इन्ना नेड़े के पकाना कावा कौ सही अदना, इन्ना नेड़े हो गए, इन्ना नेड़े हो गए जनाब औ अदना, इन्ना क फर्क रह गया कि ओ माबूद सी ते आबद सी, ओ साजद सी ओ मसजूद, ओ साजद सी ओ तालिब सी ओ मतलूब सी, हमेशा मतलूबा को चल के जाएगा है ना, ये तालिब सी ओ, ये आशक सी ओ माशूक सी,
ਉਹ ਇਸ਼ਕ ਇਸ਼ਕੀ ਨੇ ਜਿਹਦੇ ਚ ਸੋਜ ਨਾ ਹੋਵੇ, ਤੜਪ ਨਾ ਹੋਵੇ, ਗੁਦਾਸ ਨਾ ਹੋਵੇ, ਬੇਚੈਨੀ ਨਾ ਹੋਵੇ, ਰਾਤਾਂ ਦੇ ਜਗਰਾਤੇ ਨਾ ਹੋਣ, ਉਹ ਇਸ਼ਕ ਇਸ਼ਕ ਹੁੰਦਾ ਹੀ ਨਹੀਂ। ਜ਼ਿਆਦਾ ਇਹ ਆਸ਼ਕ ਸੀ ਕਿ ਉਹ ਮਾਸ਼ੂਕ ਸੀ, ਇਹ ਸਾਜਦ ਸੀ ਉਹ ਮਸਜੂਦ ਸੀ, ਇਹ ਤਾਲਬ ਸੀ ਉਹ ਮਤਲੂਬ ਸੀ, ਉਹ ਖਾਲਕ ਸੀ ਇਹ ਮਖਲੂਕ, ਉਹ ਰਾਜ਼ਕ ਤੇ ਮਰਜ਼ੂਕ, ਉਹ ਮਾਲਕ ਇਹ ਮਮਲੂਕ, ਉਹ ਰੱਬ ਇਹ ਮਰਬੂਬ, ਉਹ ਮੁਹਿਬ ਇਹ ਮਹਬੂਬ, ਉਹ ਅਹਦ ਇਹ ਅਹਮਦ, ਉਹ ਅਹਦ ਇਹ ਅਹਮਦ, ਉਹ ਖੁਦਾ ਇਹ ਮੁਸਤਫਾ, ਇਹ ਯਾਲਿਦ ਉਹ ਲਮ ਯਾਲਿਦ, ਇਹ ਯੂਲਦ ਉਹ ਲਮ ਯੂਲਦ, ਇਹ ਯਕੁੱਲਾਉ ਕੋਵਨਦ ਉਹ ਲਮ ਯਕੁੱਲਾਉ ਕੋਵਨਦ, ਇਹ ਬਰਾਦਰੀ ਵਾਲਾ ਉਹ ਬਰਾਦਰੀ ਤੋਂ ਪਾਕ, ਇਹ ਬੀਵੀ ਬੱਚੇ ਵਾਲਾ ਉਹ ਬੀਵੀ ਬੱਚੇ ਤੋਂ। ਮੇਰੇ ਨਬੀ ਦੀਆਂ 13 ਬੀਵੀਆਂ ਕਿੰਨੀਆਂ? ਇਮਾਨਦਾਰਾਂ ਦੀਆਂ 13 ਮਾਵਾਂ। ਮੇਰੇ ਨਬੀ ਦੀਆਂ 4 ਬੇਟੀਆਂ, 3 ਸਾਹਿਬਜ਼ਾਦੇ ਕਰਵਾ ਚਾਹੁੰਦਾ, 4 ਸਾਹਿਬਜ਼ਾਦੇ, 4-5 ਨਿਵਾਸੀਆਂ। ਇਹ ਬੀਵੀ ਬੱਚੇ ਵਾਲਾ ਉਹ ਬੀਵੀ ਬੱਚੇ ਤੋਂ। ਰੱਬ ਦੀ ਇੱਕ ਬੀਵੀ ਬੱਚਾ ਹੈ, ਯਹੂਦੀਆਂ ਦੇ ਤੇ ਈਸਾਈਆਂ ਦੇ ਨਜ਼ਦੀਕ ਤੇ ਹੈ, ਲੇਕਿਨ ਕਮਲੀ ਵਾਲੇ ਨੇ ਜਿਹੜਾ ਸਾਨੂੰ ਅਕੀਦਾ ਦੱਸਿਆ, ਇਹ ਬੀਵੀ ਬੱਚੇ ਤੋਂ ਪਾਕ, ਇਹ ਬੀਵੀ ਬੱਚੇ ਵਾਲਾ ਉਹ ਬੀਵੀ ਬੱਚੇ ਤੋਂ ਪਾਕ, ਇਹ ਉਹ ਖੁਦਾ ਇਹ ਮੁਸਤਫਾ, ਨਾ ਉਹ ਇਹ ਤੇ ਨਾ ਇਹ ਉਹ ਆ ਜੋ ਨਜ਼ਰ ਮੈਂ ਆਤਾ ਨਹੀਂ, ਔਰ ਜੋ ਨਜ਼ਰ ਮੈਂ ਆਤਾ ਹੈ ਵੋ ਵਹੀ ਨਹੀਂ, ਨਾ ਉਹ ਇਹ ਬਣਿਆ ਤੇ ਨਾ ਇਹ ਉਹ ਬਣਿਆ। ਇਹ ਮੁਹੰਮਦ ਬਿਨ ਅਬਦੁੱਲਾ ਬਿਨ ਅਬਦੁਲ ਮੁਤਲਬ ਬਿਨ ਹਾਸ਼ਮ ਬਿਨ ਅਬੇ ਮੁਨਾਫ ਬਿਨ ਕੁਸਈ ਬਿਨ ਖਿਲਾਫ ਬਿਨ ਮੁਰਾ ਬਿਨ ਕਾਬ ਬਿਨ ਲੋਈ ਬਿਨ ਗਾਲਬ ਬਿਨ ਫਾਹਰ ਬਿਨ ਮਾਲਕ ਬਿਨ ਨਜ਼ਰ ਬਿਨ ਕਨਾਨਾ ਬਿਨ ਖੁਦਹਿਮਾ ਬਿਨ ਮੁਦਰਕਾ ਬਿਨ ਇਲਿਆਸ ਬਿਨ ਮੁਦਰ ਬਿਨ ਨਦਾਰ ਬਿਨ ਮਾਤ ਬਿਨ ਅਦਨਾਨ। ਇਹ ਏਡੇ ਵੱਡੇ ਨਸਬ ਨਾਮੇ ਵਾਲਾ ਉਹ ਨਸਬ ਨਾਮੇ ਤੋਂ ਪਾਕ, ਮੁਕਾਓ ਗੱਲ ਨਾ ਚੱਕ ਵਾਲਿਓ ਚੀਜ਼ ਦੇ, ਤੇ ਸਮਝ ਆ ਜਾਵੇ ਤੇ ਪੱਲੇ ਬੰਨ ਲੈਣਾ, ਨਾ ਆਵੇ ਤੇ ਦਰ ਦਰ ਫਿਰਦੇ ਰਹਿਣਾ। ਅਕੀਦੇ ਦੀ ਗੱਲ ਜੇ ਕਿਆਮਤ ਤੱਕ ਉਹਦੀ ਕੁਰਸੀ ਤੇ ਜਾ ਕੋਈ ਨੀ ਸਕਦਾ, ਇਹਦੀ ਕੁਰਸੀ ਤੇ ਆ ਕੋਈ ਨੀ ਸਕਦਾ। ਆਕਾ ਇਨਾਮਦਾਰ ਨੇ ਫਰਮਾਇਆ, ਮੇਰੇ ਮਤਲਬੀ ਦੇ ਸੀਨੇ ਨਾਲ ਬਿਲਾਲ ਦਾ ਕਾਲਾ ਸੀਨਾ ਲੱਗੇ ਜੀ, ਤੇ ਸ਼ਾਨ ਇਹ ਕਮਲੀ ਵਾਲੇ ਦਾ, ਸ਼ਾਨ ਇਹ ਜੇ ਕਿ ਰੱਬ ਉਦਨੋ ਹਬੀਬੀ ਮਿਲਨੀ ਕਹੇ। ਅੱਲਾ ਨੇ ਫਰਮਾਇਆ ਕਮਲੀ ਵਾਲਾ ਮੇਰੇ ਲਈ ਕੀ ਲੈ ਕੇ ਆਇਆ, ਮੇਰੇ ਵਾਸਤੇ ਕੀ ਲੈ ਕੇ ਆਇਆ? ਆਸਾ ਨੇ ਵਰਤ ਕੀਤੀ, ਰੱਬਾ ਮੈਂ ਉਹ ਸ਼ਹਿ ਲੈ ਕੇ ਆਇਆ ਜਿਹੜੀ ਤੇਰੇ ਖਜ਼ਾਨੇ ਚ ਨਹੀਂ। ਔਰ ਅਸੀਂ ਆਖਦੇ ਨਾ ਬੁੱਢੀ ਗੱਲ, ਰੱਬ ਦੇ ਖਜ਼ਾਨੇ ਚ ਕਿਤੇ ਸ਼ਹਿ ਦਾ ਘਾਟਾ ਵਾ, ਮੇਰੇ ਰੱਬ ਦੀ ਉਹਦੇ ਤੇ ਫਿਟਕਾਰ ਪੈਂਦੀ ਹੈ ਜਿਹੜਾ ਮੇਰੇ ਰੱਬ ਦੇ ਸਿਵਾ ਕਿਤੇ ਹੋਰ ਦੀ ਨਜ਼ਰ ਲਿਆਸ ਬੰਦੇ। ਤੇ ਅੱਲਾ ਆਖਿਆ ਦੋਸਤਾ ਮਿਲਣ ਆਇਓ, ਰੱਖ ਨਜ਼ਰ ਭਜ ਰੱਬੇ ਸ਼ਕੂਰ ਅੱਗੇ, ਨਬੀ ਆਖਿਆ ਆਜਜ਼ੀ ਹੈ ਹਾਜ਼ਰ, ਤੇ ਜੇਕਰ ਮਾਲਕਾ ਕਰੇ ਮਨਜ਼ੂਰ ਅੱਗੇ, ਯਾ ਨਾ ਤਕਾਣਾ ਮੇਰੇ ਵੱਸ ਦੀ ਗੱਲ ਨਹੀਂ ਦੀ, ਇਹ ਤੇਰੀਆਂ ਪਾਵਰਾਂ ਇਹ ਤੇਰੀਆਂ ਕੁਦਰਤਾਂ, ਕਿ ਤੂੰ ਮੈਂ ਮੁਹੰਮਦ ਨੂੰ ਮੱਕੇ ਤੋਂ ਲੈ ਕੇ ਅਰਸ਼ ਤੱਕ ਸੈਰ ਕਰਾ ਦਿੱਤੀ, ਮੈਂ ਯਤੀਮ ਦਾ ਮੈਨੂੰ ਜੰਨਤ ਕੁਰਸੀ ਵਿਖਾ ਦਿੱਤੀ। ਰੱਬ ਨੇ ਫਰਮਾਇਆ ਕਮਲੀ ਵਾਲਾ ਬਸ ਆਜ ਵੀ ਕਰਨਾ ਤੇਰਾ ਕੰਮ ਸੀ, ਤੇ ਸਾਰੇ ਨਬੀਆਂ ਦਾ ਸਰਦਾਰ ਬਣਾਉਣਾ ਮੇਰਾ। ਮਨ ਤਬਾਦਾ ਲਿਲਾ ਬੱਲਾ ਬਾਹੁਲਾ, ਜਿਹੜਾ ਰੱਬ ਅੱਗੇ ਆਜ ਵੀ ਕਰੇ, ਰੱਬ ਨੂੰ ਉੱਚਿਆ ਕਰਦਾ, ਰੱਬ ਨੂੰ ਇਸੇ ਲਈ ਉੱਚਾ ਕੀਤਾ ਨਾ ਕਿ ਬੁਰਾਕ ਥੱਕੇ ਜਿਬਰੀਲ ਰੁਕੇ, ਦੋ ਕਦਮ ਵੀ ਆਗੇ ਚੱਲ ਨਾ ਸਕੇ, ਰੱਬ ਉਦਨੋ ਹਬੀਬੀ ਮਿਲਨੀ ਕਹੇ। ਸੋਹਣਿਆ ਹੋਰ ਨੇੜੇ ਹੋ ਜਾ, ਰੱਬ ਉਦਨੋ ਹਬੀਬੀ ਮਿਲਨੀ ਕਹੇ, ਤੇਰੇ ਪੁਰਬੇ ਖੁਦਾ ਕਾ ਕਿਆ ਕਹਿਣਾ। ਉਧਰ ਪੀਰ ਮੇਰੇ ਲਈ ਦਾਸਾ ਬੋਲ, ਪੀਰ ਮੇਰੇ ਲਈ ਦਾਸਾ ਵਿੱਚੋਂ ਮਿੱਥੇ, ਕਹਿੰਦੇ ਲੋਕੋ ਕੀ ਕਹਿੰਦੇ ਹੋ? ਉਸ ਸੂਰਤ ਨੂੰ ਮੈਂ ਜਾਣ ਆਖਾ,
ਓਏ ਉਸ ਸੂਰਤ ਨੂੰ ਮੈਂ ਜਾਨ ਆਖਾਂ, ਜਾਨ ਆਖਾਂ ਕੇ ਜਾਨ ਜਹਾਨ ਆਖਾਂ, ਪਰ ਸੱਚ ਆਖਾਂ ਤੇ ਰੱਬ ਦੀ ਸ਼ਾਨ ਆਖਾਂ, ਕਿ ਏਡਾ ਸੋਹਣਾ ਨਾ ਕੋਈ ਆਪ ਬਣ ਸਕਦਾ ਨਾ ਕੋਈ ਬਣਾ ਸਕਦਾ, ਆਪ ਬਣ ਵੀ ਨਹੀਂ ਸਕਦਾ ਤੇ ਕੋਈ, ਇਹ ਸ਼ਾਨ ਹੈ ਤੇ ਕਿਹਦੀ, ਇਹ ਉਸੇ ਰੱਬ ਦਾ ਕਮਾਲ ਹੈ ਜਿਹਨੇ ਆਪਣੇ ਮਹਿਬੂਬ ਨੂੰ ਏਡਾ ਸੋਹਣਾ ਬਣਾਇਆ। ਜੇ ਪੁੱਤਰਾਂ ਦੇ ਕੋਲੋਂ ਦੀ ਲੰਘ ਜਾਵੇ ਤੇ ਪੁੱਤਰ ਸਲਾਮ ਕਰਨ, ਦਰਖਤਾਂ ਦੇ ਕੋਲੋਂ ਦੀ ਲੰਘੇ ਤੇ ਦਰਖਤ ਸਲਾਮ ਕਰਨ, ਅਜੀ ਜੇ ਊਠਾਂ ਕੋਲੋਂ ਦੀ ਲੰਘੇ ਤੇ ਊਠ ਸਲਾਮ ਕਰਨ, ਜਿਹਦੇ ਕੋਲੋਂ ਦੀ ਲੰਘ ਜਾਵੇ ਉਹ ਸਲਾਮ ਕਰ। ਔਰ ਸਹਾਬਾ ਫਰਮਾਉਂਦੇ ਜਿਹੜੀ ਗਲੀ ਤੁਹਾਨੂੰ ਤੁਹਾਡਾ ਮਹਿਬੂਬ ਲੰਘ ਜਾਂਦਾ ਸੀ, ਕਈ ਕਈ ਦਿਨ ਉਸ ਗਲੀ ਚੋਂ ਖੁਸ਼ਬੂ ਆਉਂਦੀਆਂ, ਲਫਤਾਂ ਆਉਂਦੀਆਂ ਰਹਿਣ। ਇਸ ਲਈ ਪੀਰ ਮੇਰੇ ਦੀ ਸ਼ਾਦ ਆਪਣੇ ਆਖੀ ਕਿ ਉਸ ਸੂਰਤ ਨੂੰ ਮੈਂ ਜਾਨ ਆਖਾਂ, ਜਾਨ ਆਖਾਂ ਕੇ ਜਾਨ ਜਹਾਨ ਆਖਾਂ, ਸੱਚ ਆਖਾਂ ਤੇ ਰੱਬ ਦੀ ਸ਼ਾਨ ਆਖਾਂ, ਜਿਸ ਸ਼ਾਨ ਤੋਂ ਸ਼ਾਨਾ ਸਭ ਬਣੀਆਂ, ਪਰ ਮੁੱਖ ਚੰਦ ਬਦਰ ਸ਼ਾਹ ਸ਼ਾਨੀ ਏ, ਮੱਥੇ ਚਮਕੇ ਲਾਟ ਨੂਰਾਨੀ ਏ, ਕਾਲੀ ਜ਼ੁਲਫ ਤੇ ਅੱਖ ਮਸਤਾਨੀ ਏ, ਮਖਮੂਰ ਅੱਖੀ ਹਨ ਮਦ ਭਰੀਆਂ, ਤੇ ਸੁਭਾਨ ਅੱਲਾਹ ਅਹਸਨਾ ਕਾ ਮਾਂ ਅਜਮਲ ਕਾ ਮਾਂ ਅਕਮਲ ਕਾ, ਕਿੱਥੇ ਮੇਰੀ ਅਲੀ ਕਿੱਥੇ ਤੇਰੀ ਸਨਾ, ਗੁਸਤਾਖ ਅੱਖੀ ਕਿੱਥੇ ਜਾ ਅੜੀਆਂ। ਲੋਕ ਕਹਿੰਦੇ ਜੀ ਸ਼ਾਨ, ਮੈਂ ਤੇ ਹੋਰ ਕੌਣ ਜਿਹੜਾ ਕਮਲੀ ਵਾਲੇ ਦੀ ਸ਼ਾਨ ਬਿਆਨ ਕਰ ਸਕੇ। ਰੱਬ ਆਪ ਆਪਣੇ ਮਹਿਬੂਬ ਦੀਆਂ ਸ਼ਾਨਾਂ ਬਿਆਨ ਕਰਦਾ ਹੈ ਕਿ ਸਲਾਤੁੱਲਾ ਕਲਾਮੁੱਲਾ ਜਹਾਂ ਦੇਖਾ ਲਿਖਾ ਦੇਖਾ, ਅਗਰ ਦੇਖਾ ਲਿਖਾ ਅੱਲਾ ਮੁਹੰਮਦ ਵੀ ਲਿਖਾ ਦੇਖਾ, ਕੋਈ ਅਦਾ ਨਹੀਂ ਜੋ ਜਿਹਨੇ ਜਿਹਦੇ 'ਚ ਰੱਬ ਦਾ ਨਾਂ ਹੋਵੇ ਤੇ ਕਮਲੀ ਵਾਲੇ ਦਾ ਨਾਂ ਨਾ ਹੋਵੇ, ਕੋਈ ਤਕਬੀਰ ਹੀ ਜੋ ਜੀ ਨਹੀਂ ਜਿਹਦੇ 'ਚ ਰੱਬ ਦਾ ਨਾਂ ਹੋਵੇ ਤੇ ਕਮਲੀ ਵਾਲੇ ਦਾ ਨਾਂ ਨਾ ਹੋਵੇ, ਕੋਈ ਨਮਾਜ਼ ਇਹੋ ਜੀ ਨਹੀਂ, ਕੋਈ ਤਹੱਜਦ ਕੋਈ ਚਾਹਤ ਕੋਈ ਨਵਾਫਲ ਇਹੋ ਜਿਹੇ ਨਹੀਂ ਜਿਹਦੇ 'ਚ ਰੱਬ ਦਾ ਨਾਂ ਹੋਵੇ ਤੇ ਕਮਲੀ ਵਾਲੇ ਦਾ ਨਾਂ ਨਾ ਹੋਵੇ। ਕੌਣ ਹੈ? ਅੱਲਾ ਦੀ ਕਸਮ, ਪੂਰੀ ਕਾਇਨਾਤ ਵਿੱਚ ਪੂਰੀ ਮਖਲੂਕ ਵਿੱਚ ਰੱਬ ਨੇ ਉਹ ਸਾਂਚਾ ਹੀ ਤੋੜ ਸੱਟਿਆ ਜਿਹਦੇ ਨਾਲ ਆਪਣੇ ਮਹਿਬੂਬ ਦਾ ਵਜੂਦ ਬਣਾਇਆ। ਨਾ ਸਾਂਚਾ ਹੋਵੇ ਨਾ ਇਹੋ ਜਿਹਾ ਵਜੂਦ ਬਣੇ। ਮੁੱਕ ਗਈ ਗਾਣੀ। ਅਰਥ ਕਰ ਰਿਹਾ ਤਾਂ ਕਿ ਹਜ਼ਰਤ ਬਿਲਾਲ ਦਾ ਕਾਲਾ ਸੀਨਾ ਇੱਥੇ ਸੀ ਨਾ ਗੱਲ, ਕੋਈ ਯਾਦ ਵੀ ਹੈਗੀ ਕਿ ਨਹੀਂ? ਤੇ ਕਹਿਣ ਦੀ ਹਾਂ ਜੀ, ਜਲਸਾ ਹੋਇਆ ਸੀ, ਮੌਲਵੀ ਸਾਹਿਬ ਆਏ ਸੀ, ਜਾਂਦੇ ਸੀ ਮੌਸਮ ਨੇ, ਕਿਆ ਬਾਤ ਸੀ ਵਾਹਲਾ, ਆਖਿਆ ਕੀ ਸੀ ਇਹ ਤੇ ਪਤਾ ਕੋਈ ਸਾਨੂੰ ਆਖਿਆ, ਕੋਈ ਨਾ ਬੰਦੇ ਇਕੱਠੇ ਹੋ ਗਏ। ਉਹਨੇ ਦੀ ਗੱਲ ਆ ਕਿ ਪੱਲੇ ਬੰਨ ਕੇ ਵੀ ਨਹੀਂ ਜਾਓ ਕੁਛ ਹੈ। ਹਜ਼ਰਤ ਬਿਲਾਲ ਦਾ ਕਾਲਾ ਸੀਨਾ ਨਬੀ ਦੇ ਨਬੂਵਤ ਵਾਲੇ ਸੀਨੇ ਨਾਲ, ਬਖਤਾਂ ਦੀ ਗੱਲ। ਔਰ ਆਕਾ ਫਰਮਾਉਂਦੇ ਤੂੰ ਵੱਧ ਕੇ ਸੁਣੋ, ਅੱਲਾ ਦੀ ਕਸਮ ਜਦੋਂ ਮੈਂ ਜੰਨਤ 'ਚ ਗਿਆ ਤੇ ਮੇਰੇ ਅੱਗੇ ਅੱਗੇ ਕਿਸੇ ਦੇ ਚੱਲਣ ਦੀ ਆਵਾਜ਼ ਆਉਂਦੀ। ਮੈਂ ਪੁੱਛਿਆ ਜਬਰੀਲ ਲੱਭਿਆ ਕਿ ਯਾਰ ਸੁਣ, ਸਭ ਤੋਂ ਪਹਿਲਾਂ ਜੰਨਤ 'ਚ ਮੈਂ ਆਇਆ, ਮੇਰੇ ਅੱਗੇ ਅੱਗੇ ਕੌਣ ਜਾਂਦਾ? ਜਿਬਰੀਲ ਨੇ ਅਰਜ਼ ਕੀਤੀ, ਯਾ ਰਸੂਲਲਾ, ਆਸਮਾਨ ਦੇ ਥੱਲੇ ਜ਼ਮੀਨ ਦੇ ਉੱਤੇ ਮਾਂ ਨੇ ਕੋਈ ਲਾਲ ਚਣਿਆ ਨਹੀਂ ਜਿਹੜਾ ਤੁਹਾਡੇ ਅੱਗੇ ਚੱਲ ਸਕਦਾ। ਤੁਸੀਂ ਹੁਣੇ ਬੈਤੁੱਲਾ ਸ਼ਰੀਫ ਵਿੱਚ ਨਮਾਜ਼ ਪੜ੍ਹਾ ਕੇ ਆਏ ਹੋ, 1,24,000 ਨਬੀ ਖੜੋਤਾ ਸੀ, ਇਸ ਤੁਹਾਡੀ ਮੌਜੂਦਗੀ 'ਚ ਕਿਸੇ ਨੂੰ ਜ਼ੁਰਤ ਨਹੀਂ ਹੋਈ ਅੱਗੇ ਖੜੋ ਕੇ ਨਮਾਜ਼? ਇਹ ਹੋਰ ਕੌਣ ਮਾਂ ਦਾ ਲਾਲ ਹੋ ਸਕਦਾ ਜਿਹੜਾ ਤੁਹਾਡੇ ਅੱਗੇ ਚੱਲ ਸਕੇ? ਸੋਹਣਿਆ, ਇਹ ਤੇਰਾ ਹੀ ਗੁਲਾਮ ਹਬਸ਼ੇ ਦਾ ਬਿਲਾਲ ਏ, ਚੱਲਦਾ ਮੱਕੇ ਦੀਆਂ ਗਲੀਆਂ 'ਚ, ਪੈਰਾਂ ਦਾ ਖੜਕਾਰ ਜੰਨਤ ਛੁੜਾਈ ਦੇ।
ਤੇ ਸਰਕਾਰ ਦੀ ਗੁਲਾਮੀ ਦਾ ਫਰਕ ਤੇ ਸਰਕਾਰ ਦੀ ਸਹਬਤ ਦਾ ਅਸਰ ਅਰੇ ਆਜ ਉਨਕੀ ਗੁਲਾਮੀ ਕੀ ਬਰਕਤ ਹੈ ਦੇਖੋ ਅਰੇ ਆਜ ਉਨਕੀ ਗੁਲਾਮੀ ਕੀ ਬਰਕਤ ਹੈ ਦੇਖੋ ਕਿ ਲਹਦ ਮੇ ਆਏ ਫਰਿਸ਼ਤੇ ਹਿਸਾਬ ਹੋ ਨਾ ਜਗਾ ਪਰ ਤੁਮਹਾਰਾ ਸਾਨੀ ਰਿਸਾਲਤ ਮਾਬ ਹੋ ਨਾ ਜਗਾ ਔਰ ਰਸੂਲ ਔਰ ਵੀ ਆਏ ਮਗਰ ਤੁਮਾਰੇ ਬਗੈਰ ਆਖਾ ਰਸੂਲ ਔਰ ਵੀ ਆਏ ਮਗਰ ਤੁਮਾਰੇ ਬਗੈਰ ਕੋਈ ਵੀ ਸਾਹਿਬ ਉਮਲ ਕਿਤਾਬ ਹੋ ਨਾ ਸਕਾ ਰੱਬ ਨੇ ਜਿਹੜੀ ਕਮਲੀ ਵਾਲੇ ਨੂੰ ਕਿਤਾਬ ਦਿੱਤੀ ਕੁਰਾਨ ਇਹ ਸਾਰੀਆਂ ਕਿਤਾਬਾਂ ਦੀ ਸਰਦਾਰ ਤੇ ਜਿਹੜਾ ਦੀਨ ਦਿੱਤਾ ਸਾਰਿਆਂ ਦੀਨਾਂ ਦਾ ਸਰਦਾਰ ਜਿਹੜੀ ਉਮਤ ਦਿੱਤੀ ਹੈ ਸਾਰੀਆਂ ਉਮਤਾਂ ਦੀ ਸਰਦਾਰ ਕਮਾਲ ਉਮਤ ਦਾ ਹੀ ਜੇ ਕਮਾਲ ਇਹ ਕਈ ਲੋਕ ਤਾਂ ਕਹਿੰਦੇ ਫਲਾਣਾ ਤੇ ਉਮਤ ਹੀ ਆਇਆ ਵਾ ਇਹ ਉਮਤ ਦੀ ਹਸਾਨ ਨੇ ਉਮਤ ਦੀ ਖਾਤਰ ਹਸਾਨ ਨਹੀਂ ਉਮਤ ਦੀ ਜੇ ਉਮਤ ਚੋਂ ਕੱਢ ਦਿਓਗੇ ਤੇ ਫਿਰ ਤੇ ਪੱਲੇ ਹੀ ਕੱਖ ਨਹੀਂ ਜੇ ਕਿਉਂਕਿ ਕਮਾਲ ਦਰਜਾ ਤੇ ਉਮਤ ਦਾ ਆਕਾ ਫਰਮਾਉਂਦੇ ਹਰ ਉਮਤ ਦੇ ਉਸ ਵਕਤ ਤੱਕ ਜੰਨਤ ਹਰਾਮ ਹੋਏਗੀ ਜਦ ਤੱਕ ਮੇਰੀ ਉਮਤ ਜੰਨਤ ਨਹੀਂ ਚਲੀ ਜਾ ਸਭ ਤੋਂ ਪਹਿਲਾਂ ਮੇਰੀ ਉਮਤ ਜੰਨਤ ਜਾਏਗੀ ਫਿਰ ਦੂਜੀਆਂ ਨਬੀਆਂ ਦੀ ਵਾਰੀ ਆਏ ਸਭ ਤੋਂ ਪਹਿਲਾਂ ਜੰਨਤ ਚ ਮੈਂ ਜਾਵਾਂਗਾ ਉਸ ਤੋਂ ਬਾਅਦ ਫਿਰ ਦੂਸਰੇ ਨਬੀਆਂ ਦੀ ਵਾਰੀ ਆਏਗੀ ਆਕਾ ਫਰਮਾਉਂਦੇ ਕਿਆਮਤ ਵਾਲੇ ਦਿਨ ਕਿਸੇ ਨਬੀ ਦੀ ਉਮਤ ਦੀ ਇੰਨੀ ਇੱਜ਼ਤ ਨਹੀਂ ਹੋਏਗੀ ਜਿੰਨੀ ਮੇਰੀ ਉਮਤ ਦੀ ਇੱਜ਼ਤ ਹੋਏ ਤੁਸੀਂ ਫਲਾਣਾ ਤਾਂ ਉਮਤ ਹੀ ਹੈ ਫਲਾਣਾ ਤਾਂ ਉਮਤ ਹੀ ਛੋੜ ਯਾਰ ਤੁਹਾਡੀ ਉਮਤ ਹੀ ਉਹ ਸੱਜਦ ਉਹ ਸੱਜਦ ਉਮਤ ਹੀ ਨਹੀਂ ਹੁੰਦਾ ਪਹਿਲਾਂ ਸੋਚੋ ਵੀ ਉਮਤ ਹੀ ਬਣਦਾ ਕਿੱਦਾਂ ਬਣਦਾ ਅਬੂ ਲਾਭ ਸੱਜਦ ਅਬੂਲਾਬ ਸੈਯਦ ਸੀ ਕਿ ਨਹੀਂ ਅਸਲੀ ਸੈਯਦ ਅੱਜ ਕੱਲ੍ਹ ਤਾਂ ਮਾਸ਼ਾਅੱਲਾ ਪਤਾ ਨਹੀਂ ਲੱਗਦਾ ਅਸਲੀ ਤੇ ਨਕਲੀ ਕੀ ਹੈ ਨਾ ਉਹ ਅੰਦਰ ਨੇ ਦੋ ਸੈਯਦਾਂ ਨੂੰ ਝਗੜਾ ਪੈ ਗਿਆ ਇੱਕ ਅਸਲੀ ਦਾ ਤੇ ਇੱਕ ਨਕਲੀ ਦਾ ਉਹ ਅਦਾਲਤ ਗਏ ਨਾ ਤੇ ਗਵਾਹ ਜਿਹੜਾ ਪੇਸ਼ ਕੀਤਾ ਉਹਨੇ ਅਸਲੀ ਸੈਯਦ ਵੱਲ ਇਸ਼ਾਰਾ ਕਰਕੇ ਕਿਹਾ ਜੀ ਇਹਦਾ ਤਾਂ ਮੈਨੂੰ ਪਤਾ ਨਹੀਂ ਕਿ ਸੈਯਦ ਹੈ ਜਾਂ ਨਹੀਂ ਤੇ ਜਿਹੜਾ ਨਕਲੀ ਸੀ ਨਾ ਉਹਦੇ ਵੱਲ ਇਸ਼ਾਰਾ ਕਰਕੇ ਕਹਿੰਦਾ ਜੀ ਇਹਦਾ ਮੁਤਲਕ ਮੈਨੂੰ ਯਕੀਨ ਹੈ ਕਿ ਸੈਯਦ ਅਦਾਲਤ ਨੇ ਪੁੱਛਿਆ ਵੀ ਤੈਨੂੰ ਕਿਵੇਂ ਇਹਦੇ ਮੁਤਲਕ ਯਕੀਨ ਹੈ ਉਹਨੇ ਕਿਹਾ ਜੀ ਅਸਲੀ ਦਾ ਮੈਨੂੰ ਪਤਾ ਤਾਂ ਨਹੀਂ ਮੈਂ ਸੁਣਿਆ ਹੀ ਨਹੀਂ ਵਾਕਫ ਹੀ ਨਹੀਂ ਜਾਣੂ ਹੀ ਨਹੀਂ ਤੇ ਇਹਦਾ ਮੈਨੂੰ ਇਸ ਵਾਸਤੇ ਪਤਾ ਕਿ ਮੇਰੇ ਦੇਖਦੇ ਵੇਖਦੇ ਸਜਣ ਗਏ ਅੱਜ ਕੱਲ੍ਹ ਵੇਖਦੇ ਮੈਂ ਤੈਨੂੰ ਬਣ ਜਾਂਦੇ ਨਾ ਖੈਰ ਨਾ ਬਥੇਰੇ ਸਾਰਾ ਚੱਲ ਮੁੱਛਾਂ ਵੀ ਚੱਕ ਦਾੜੀ ਵੀ ਚੱਕ ਫਿਰ ਤੇ ਵੀ ਉਸਰਾ ਇਹ ਕਹੋ ਨਾ ਜੀ ਰੋਡੇ ਸ਼ਾਹ ਸਾਹਿਬ ਸਵਾਲ ਫਿਰ ਰੋਡੇ ਸ਼ਾਹ ਸਾਹਿਬ ਇੰਜਣ ਸ਼ਾਹ ਸਾਹਿਬ ਇੰਜਣ ਸ਼ਾਹ ਸਾਹਿਬ ਤੇ ਉਮਤ ਬਣਦਾ ਕਲਮਾ ਪੜਨ ਨਾਲ ਉਮਤ ਹੀ ਬਣਦਾ ਕਲਮਾ ਪੜਨ ਨਾਲ ਜਿੰਨੇ ਨੂਰ ਇਸਲਾਮ ਦਾ ਕਲਮਾ ਪੜਿਆ ਨੂਰ ਇਸਲਾਮ ਦਾ ਉਮਤੀ ਜਿੰਨੇ ਮੂਸਾ ਅਲੈਹਿ ਸਲਾਮ ਦਾ ਕਲਮਾ ਪੜਿਆ ਮੂਸਾ ਅਲੈਹਿ ਸਲਾਮ ਦਾ ਜਿੰਨੇ ਈਸਾ ਅਲੈਹਿ ਸਲਾਮ ਦਾ ਕਲਮਾ ਪੜਿਆ ਉਹ ਈਸਾ ਅਲੈਹਿ ਸਲਾਮ ਦਾ ਤੇ ਜਿੰਨੇ ਕਮਲੀ ਵਾਲੇ ਦਾ ਕਲਮਾ ਪੜਿਆ ਉਹ ਕਮਲੀ ਵਾਲੇ ਦਾ ਉਮਤੀ ਅੱਲਾ ਕਰੀਮ ਨੇ ਫਰਮਾਇਆ ਕਿ ਕਮਲੀ ਵਾਲੇ ਦੀ ਉਮਤ ਵਾਲ ਵਕਦਾਲਿਕਾ ਜਅਲਨਾਕੁਮ ਉਮਮਤੁਮ ਵਾਸਤਾ ਇਹ ਮੇਰੇ ਨਬੀ ਦੀ ਉਮਤ ਮੈਂ ਤੁਹਾਨੂੰ ਦਰਮਿਆਨੀ ਉਮਤ ਬਣਾਇਆ ਹੈ ਲੈ ਤਕੂਨੂ ਤੁਸੀਂ ਦੁਨੀਆਂ ਚ ਜਾ ਕੇ ਗਵਾਹੀ ਦਿਓ ਕਿ ਰੱਬ ਸੱਚਾ ਰੱਬ ਦਾ ਰਸੂਲ ਸੱਚਾ ਕੁਰਾਨ ਸੱਚਾ ਦੀਨ ਸੱਚਾ ਅਸੀਂ ਜਿਹੜੀ ਦਰਮਿਆਨੀ ਉਮਰ ਆ ਅਸੀਂ ਵੀ ਸੱਚੀ ਕੱਲ ਕਿਆਮਤ ਵਾਲੇ ਦਿਨ ਬਗੈਰ ਵੇਖਿਆ ਮੇਰਾ ਕਮਲੀ ਵਾਲਾ ਰਸੂਲ ਰਸੂਲ ਅਲੈਕੁਮ ਸ਼ਹੀਦਾ ਮੇਰਾ ਨਬੀ ਤੁਹਾਡੇ ਤੇ ਗਵਾਹੀ ਦੇਗਾ ਕਿ ਯਾ ਅੱਲਾ ਮੇਰੀ ਉਮਤ ਜੋ ਕੁਝ ਕਹਿੰਦੀ ਏ ਸੱਚ ਕਹਿੰਦੀ ਏ ਅਬੂ ਲਾਭ ਸੈਯਦ ਕਲਮਾ ਨਹੀਂ ਪੜਿਆ ਉਮਤੀ ਨਹੀਂ ਬਣਿਆ ਜਹੰਮ ਦਾ ਬਾਲਣ ਬਣ ਗਿਆ ਲਾਲ ਨੇ ਕਲਮਾ ਪੜ ਕੇ ਉਮਤੀ ਬਣਿਆ ਤੇ ਜੰਨਤ ਦਾ ਵਾਰਿਸ ਬਣ ਗਿਆ
ਮੇਰਾ ਕਮਾਲ ਤੇ ਉਮਤ ਦਾ ਜੇ ਕਿਤੇ ਇਸ ਭੁਲੇਖੇ ਚ ਨਾ ਰਹਿ ਗਿਆ ਜੇ ਮਾਰੇ ਜਾਓ ਤੁਸੀਂ ਉਮਤੀ ਕਿਵੇਂ ਬਣਦਾ ਇਹਦਾ ਮਸਲਾ ਸਿਖਾ ਲਓ ਸਦਾ ਬਾਤ ਉਮਤੀ ਕਾਹਦੇ ਨਾਲ ਬਣਦਾ ਕਲਮਾ ਪੜਨ ਨਾਲ ਕਿਉਂਕਿ ਕਲਮਾ ਨਾ ਪੜੇ ਤੇ ਉਮਤੀ ਬਣਦਾ ਇਸ ਹਿਸਾਬ ਨਾਲ حضرت فاطمہ الزہرا رضی اللہ تعالی عنہ میرے نبی دی بیٹی بھی ہے تے کلمہ پڑھ کے امتی بھی کلمہ پڑھ کے جو کلمہ نہ پڑھے تو امتی بن دی امتی کا دینا بن دی ہے تو سیدھا اپنا پھر کلمہ پڑھ کے بیٹی بھی ہے تے کلمہ پڑھ کے امتی بھی حضرت رقیہ میرے نبی دی بیٹی بھی ہے تے کلمہ پڑھ کے حضرت زینب بیٹی بھی ہے کلمہ پڑھ کے حضرت ام کلثوم بیٹی بھی ہے تو کلمہ پڑھ کے حضرت حسن نواسا بھی ہے کلمہ پڑھ کے حضرت حسین نواسا بھی ہے تو کلمہ پڑھ کے حضرت خدیجہ بیوی بھی ہے تو کلمہ پڑھ کے حضرت عائشہ صدیقہ بیوی بھی ہے تو کلمہ پڑھ کے حضرت ابوبکر سورا بھی ہے تو کلمہ پڑھ کے سارے بولو حضرت علی چاچا داد بھرا بھی ہے تو کلمہ پڑھ کے حضرت عثمان کا ماں بھی ہے پان جا بھی رشتہ چلاتا ہے تے کلمہ پڑھ کے حضرت عمر سونا بھی ہے تو خلیفہ بھی ہے علی مرتضیٰ دا داماد بھی ہے حسنین کریم احمد بہن ہوئی بھی ہے تے کلمہ پڑھ کے امتی بھی ہے جے کلمہ کوئی نہ پڑھے تے امتی بن سکدا تے جے امتی نہ بنیا تے جنت جا سکدا جنت تے سونے دی امت نے جانا ہے جنت کنے جانا ہے کملی والے دی امت نے اور آقا نے فرمایا کہ کل امتی یدخلون الجنہ میری ساری امت جنت جائے گی الا من ابا سوائے اس دے جن نے میرا انکار کیتا صحابہ نے عرض کیتی یا رسول اللہ جڑا تہاڈا انکار کرے گا او تے امتی بن نہیں سکدا تے جڑا امتی بن جائے گا او انکار کر سکدا عربی بولی جدوں سے ایک آدمی ایک دونوں بھی عربی کی جاندی واہ ایک اردو زندہ کرن نو تے پاویں ایک ہی کر چھڈیے مگر مفہوم جدو اسی دی تحقیق کران گے گرامر تلاش کران گے گرامر چ جاواں گے او دا مفہوم اے نکلے گا کہ جنو اسی ایک کہنے ہیں عربی جنو واحد کہندے تے واحد ورگا واحد ہور بھی ہو سکدا ہے اندر میں واحد ہے ایک ہے مولوی صاحب بھی ایک ہے لیکن ایو جے ایک ہے کہ انہاں مرگا ایک ہور بھی ہو سکتا ہے اے بھی ایک ہے تسی بھی ایک ہے تسی بھی ایک ہے اے بھی ایک ہے اور پھر ایک ایو جے ایسی حد کرو میں ایک ہاں میرے کو دو ہاتھ ہیں ہتھا میں جو دس انگلی ہیں پیرہ پیرہ جو بھی دس انگلی ہیں موہ جو بچی ڈاندہ سر سے کروڑا وال ہے اجناب دو کن ہے دو اکھا ہیں نک ہے دو بازو ہے اٹھنے ہیں یہ سارا کچھ ہون دے باوجود پھر بھی ایک ہے لیکن احد اونو کہندے ہیں جدے وچ کثرت دا شبہ نہ پایا جائے اسی واحد ہے مگر ایسے واحد کہ ایدے وچ دو ہاتھ بھی پائے جاندے دو کن بھی پائے جاندے بٹی دند بھی پائے جاندے دو پیر بھی پائے جاندے تو اون اللہ نبی پاک صلی اللہ علیہ وسلم نے فرمایا کہ جنہاں نوں تسی رب ماندے ہو وہ پیراں دے محتاج ہتھاں دے محتاج کنا دے محتاج زبان تے بتری ڈنڈا دے لو بنائے جو ہوندے سی پیر بھی بنائے اکھاں بھی بنائیاں سر بھی بنایا لہذا واحد او ہے کہ جڑا ہتھاں دا محتاج ہو گئے پیراں دا محتاج منہ دا محتاج بتری ڈنڈا دا محتاج اور احد او ہے جڑا کسے دا محتاج سمجھ آیا مان احد دا یا آقا نے فرمایا کہ کل ہو دا محتاج ساری کائنات دی محتاج ہو کسے دا محتاج کہ اللہ الصمد و بے نیاز اوہو بے نیاز تے محتاج بندہ ہو جاندا ہے بعض اوقات پتر دے ہتھ پتر پیو دے ہتھ محتاج ہو جاندا ہے تے پتر کہندا پیو نو کہ میں اے گل کرنی پیو آندا پترا ایویں نہ کر تے تیرے واسطے نقصان دے وے ਕਹਿੰਦਾ ਨਹੀਂ ਮੈਂ ਕਰਨੀ ਹੈ ਲੋਕ ਇਕੱਠੇ ਹੋ ਜਾਂਦੇ ਉਹ ਆਂਦੇ ਨੇ ਚੌਧਰੀ ਜੀ ਕੀ ਹੋਇਆ ਤੁਹਾਡਾ ਇੱਕ ਹੀ ਤੇ ਪੁੱਤਰ ਤੁਹਾਡਾ ਇੱਕ ਹੀ ਤੇ ਪੁੱਤਰ ਉਹ ਮੰਨ ਲਓ ਜੇ ਜਿੱਦ ਕਰ ਗਿਆੜੀ ਕਰ ਗਿਆ ਤੇ ਮੰਨ ਲਓ ਅੱਲਾ ਨੇ ਫਰਮਾਇਆ ਲਮ ਯਲਦ
ਮੇਰੇ ਨਬੀ ਨੇ ਫਰਮਾਇਆ ਮੇਰਾ ਅੱਲਾ ਲਾਮਿਆ ਲੈ ਦੋਦਾ ਪੁੱਤਰ ਹੀ ਕੋਈ ਨਹੀਂ ਜਿਹੜਾ ਅੜੀ ਕਰਕੇ ਉਹਨੂੰ ਮਨਵਾ ਲਵੇ, ਉਹਦੀ ਮਰਜ਼ੀ ਆਵੇ ਮੰਨੇ, ਮਰਜ਼ੀ ਆਵੇ ਨਾ ਮੰਨੇ, ਕੋਈ ਅੜੀ ਕਰਕੇ ਜ਼ਿੱਦ ਕਰਕੇ ਉਹਨੂੰ ਮਨਵਾ ਸਕਦਾ? ਕਈਆ ਪੁੱਤਰ ਪਿਓ ਦੀ ਮੰਨਣ ਵਾਸਤੇ ਮਜਬੂਰ ਹੋ ਜਾਂਦਾ। ਅੱਲਾ ਪਾਕ ਨੇ ਫਰਮਾ ਕੇ ਵਾਲਾ ਮਜੂਲ ਅੱਧ ਮੇਰਾ ਪਿਓ ਹੀ ਕੋਈ ਨਹੀਂ ਜਿਹੜਾ ਮੈਨੂੰ ਜ਼ਬਰਦਸਤੀ ਮਨਵਾ ਲਵੇ, ਜਾਂ ਬਰਾਦਰੀ ਬੰਦੇ ਨੂੰ ਮਜਬੂਰ ਕਰ ਲੈਂਦੀ। ਮੌਲਵੀ ਜੀ ਕੀ ਕਰੀਏ, ਬਰਾਦਰੀ ਦਾ ਮਸਲਾ ਅਸੀਂ ਤੇ ਅਮਾਨ ਨਾਲ ਵਿਆਹ ਤੇ ਢੋਲ ਨਹੀਂ ਖੁਸ਼ਕਰ ਕਾਉਣਾ ਚਾਹੁੰਦੇ, ਪਰ ਬਰਾਦਰੀ ਦਾ ਮਸਲਾ ਕੀ ਕਰੀਏ, ਲੈ ਢੋਲ ਕੰਜਰ ਲੈ ਕੀ ਕਰੀਏ, ਬਰਾਦਰੀ ਨੂੰ ਮਜਬੂਰ ਹੋ ਜਾਂਦਾ, ਹੁੰਦਾ ਕਿ ਨਹੀਂ ਹੁੰਦਾ? ਬੋਲੋ ਤੇ ਸਹੀ, ਤੁਹਾਡੇ ਨਾਲ ਵਰਤਦੀਆਂ ਨਹੀਂ ਰਹਿੰਦੀਆਂ ਭਾਈਓ। ਬਰਾਦਰੀ ਦਾ ਕਿ ਬਰਾਦਰੀ ਦਾ ਮਾਮਲਾ ਜੋ ਹੋਇਆ ਜੀ, ਫਿਰ ਉਹ ਛੱਡ ਜੋ ਨਹੀਂ ਹੁੰਦੀ। ਅੱਲਾ ਪਾਕ ਨੇ ਫਰਮਾਇਆ ਤੁਸੀਂ ਬਰਾਦਰੀ ਦੇ ਤੋਂ ਮਜਬੂਰ ਹੁੰਦੇ ਹੋ, ਤੁਸੀਂ ਉਲਾਦ ਦੇ ਤੋਂ ਮਜਬੂਰ ਹੁੰਦੇ ਹੋ, ਤੁਸੀਂ ਪਿਓ ਦੇ ਤੋਂ ਮਜਬੂਰ ਹੁੰਦੇ ਹੋ, ਲੇਕਿਨ ਵੱਲਾ ਮੀਆ ਕੁੱਲਾਹੂ ਕੋਤਵਨਾ ਹੱਦ, ਮੇਰੀ ਬਰਾਦਰੀ ਕੋਈ ਨਹੀਂ ਜਿਹੜੀ ਮੈਨੂੰ ਮਜਬੂਰ ਕਰ ਸਕੇ। ਇਹ ਮੇਰੀ ਮਰਜ਼ੀ ਹੈ ਨਾ ਮੰਨਣਾ, ਤੇ ਆਪਣੇ ਪੈਗੰਬਰ ਜ਼ਕਰੀਆ ਦੀ 120 ਸਾਲ ਤੱਕ ਨਾ ਮੰਨਣਾ, ਮੰਨਣ ਤੇ ਆਵਾਂ ਸੀ 120 ਸਾਲ ਦੇ ਬਾਅਦ ਮੰਨ ਕੇ ਪੁੱਤਰ ਦੇ ਦੇ। ਜ਼ਕਰੀਆ ਅਲੈਹ ਸਲਾਮ 120 ਸਾਲ ਤੱਕ ਮੰਗਦੇ ਰਹੇ ਰੱਬਾ, ਪੁੱਤਰ ਦੇ ਕੋਈ ਨਹੀਂ ਹੋਇਆ। 120 ਸਾਲ ਦੀ ਉਮਰ ਹੋਈ, ਫਿਰ ਵੀ ਦੁਆ ਮੰਗਦੇ ਨੇ ਕਿ ਯਾ ਅੱਲਾ ਪੁੱਤਰ ਦੇ, ਤੇਰੇ ਸਿਵਾ ਕੋਈ ਦੇਣ ਵਾਲਾ? ਅੱਲਾ ਨੇ ਫਰਮਾਇਆ ਜਿਬਰੀਲ ਲੱਭੈ ਕਯਾ ਜਲੀਲ, ਜਾ ਮੇਰੇ ਜ਼ਕਰੀਆ ਕੋਲ, ਮੇਰੇ ਕੋਲੋਂ ਦੁਆ ਮੰਗਣ ਤੋਂ ਬਾਅਦ ਨਹੀਂ ਆਇਆ, ਮੰਗਦਾ ਹੀ ਗਿਆ, ਤੇ ਹੁਣ ਮੇਰੀ ਰਹਿਮਤ ਜੋਸ਼ ਚਾਹੀਏ, ਜਾ ਨੂੰ ਜਾ ਕੇ ਮੇਰਾ ਸਲਾਮ ਵੀ ਚਾਹਿਆ ਤੇ ਪੁੱਤਰ ਦੀ ਕੋਈ ਖਬਰੀ ਵੀ ਦੇ। ਪੁਰਾਣੇ ਕਰੀਮ ਨੇ ਇਤਲਾਹ ਦਿੱਤੀ ਕਿ ਜਿਬਰੀਲ ਨੇ ਆਣ ਕੇ ਆਖਿਆ, ਜਦੋਂ ਹਜ਼ਰਤ ਜ਼ਕਰੀਆ ਨੇ ਦੁਆ ਮੰਗੀ ਕਿ ਰੱਬੇ ਹਬਲੀ ਮਿਲਿਆ ਦੁਨਕਾ ਵਲੀਆ, ਯਾ ਅੱਲਾ ਪੁੱਤਰ ਦੇ, ਪੁੱਤਰ ਵੀ ਇਹੋ ਜਿਹਾ ਹੋਵੇ, ਯਾਰੀ ਸੁਨੀ ਵਾ ਯਾਰੀ ਤੂੰ ਮੈਨ ਆਲੀ ਯਾ ਕੂ, ਜਿਹੜਾ ਮੇਰਾ ਵੀ ਵਾਰਸ ਬਣੇ, ਆਲੇ ਯਾ ਖੂਬ ਦਾ ਵਾਰਸ ਬਣੇ। ਅਜਾਲੂ ਤੇ ਤੇਰੀ ਮਰਜ਼ੀ ਦੇ ਮੁਤਾਬਿਕ ਹੋਵੇ ਰੱਬਾ, ਉਹਨੂੰ ਜੱਗ ਪਸੰਦ ਕਰੇ ਨਾ ਕਰੇ, ਪਰ ਤੂੰ ਪਸੰਦ ਕਰੀ। ਯਾ ਅੱਲਾ ਜਿਹਨੂੰ ਜੱਗ ਪਸੰਦ ਕਰੇ, ਤੂੰ ਪਸੰਦ ਨਾ ਕਰੇ, ਮੈਨੂੰ ਇਹੋ ਦੇ ਪੁੱਤਰ ਦੀ ਕੋਈ ਲੋੜ ਨਹੀਂ, ਤੇ ਤੂੰ ਪਸੰਦ ਕਰੇ, ਜੱਗ ਨਾ ਪਸੰਦ ਕਰੇ, ਮੈਨੂੰ ਜ਼ਰੂਰਤ ਹੈ ਤੇ ਇਹੋ ਦੇ ਪੁੱਤਰ ਦੀ ਜ਼ਰੂਰਤ ਹੈ। ਅੱਲਾ ਨੇ ਫਰਮਾਇਆ ਜ਼ਕਰੀਆ ਫਿਕਰ ਨਾ ਕਰ, ਹੁਣ ਮੈਂ ਪੁੱਤਰ ਦਿਆਂਗਾ, ਨਹੀਂ ਦਿੱਤਾ 120 ਸਾਲ ਤੱਕ ਨਹੀਂ ਦਿੱਤਾ, ਹੁਣ ਦੇਣ ਤੇ ਆਇਆ, ਪੁੱਤਰ ਇਹੋ ਜਿਹਾ ਦਿਆਂਗਾ, ਪੁੱਤਰ ਤੇਰਾ ਕੁਹਾਏਗਾ, ਨਬੀ ਮੇਰਾ ਕੁਹਾਏਗਾ। ਦਵਾਈ ਅਸਰ ਕਰਦੀ ਨਜ਼ਰ ਤੇ ਨਹੀਂ ਆਉਣੀ, ਆਪਣੀ ਹਕੀਕਤ ਬਿਆਨ ਕਰ। ਅੱਲਾ ਨੇ ਜੋ ਫਰਮਾਇਆ ਕੇ ਪੁੱਤਰ ਦਿਆਂ, ਡਾਕਟਰ ਕਹਿੰਦੇ ਕਿ ਇਸ ਉਮਰ ਚ ਜਾ ਕੇ ਔਲਾਦ ਹੁੰਦੀ, ਜਦੋਂ ਹੱਡੀਆਂ ਕਮਜ਼ੋਰ ਹੋ ਜਾਣ, ਵਾਲ ਚਿੱਟੇ ਹੋ ਜਾਣ, ਹੈਨਾ। ਜ਼ਕਰੀਆ ਅਲੈਹ ਸਲਾਮ ਇਹੋ ਹੀ ਅਰਜ਼ ਕੀਤੀ ਸੀ ਨਾ ਕਿ ਯਾ ਅੱਲਾ ਮੇਰੇ ਵਾਲ ਚਿੱਟੇ ਹੋ ਗਏ, ਹੱਡੀਆਂ ਕਮਜ਼ੋਰ ਹੋ ਗਈ। ਜ਼ਕਰੀਆ ਅਲੈਹ ਸਲਾਮ ਨੇ ਅਰਜ਼ ਕੀਤੀ ਕਿ ਰੱਬਾ ਮੈਂ ਬੁੱਢਾ, ਮੇਰੀ ਬੀਵੀ ਵੀ ਬੁਢਾਪੇ ਦੀ ਇੰਤਿਹਾ, ਮੇਰੀਆਂ ਹੱਡੀਆਂ ਕਮਜ਼ੋਰ, ਯਾ ਅੱਲਾ ਕਿਵੇਂ ਪੁੱਤਰ ਹੋਏਗਾ? ਡਾਕਟਰ ਆਂਦੇ ਨੇ ਕੋਈ ਵੈਸ ਮੁੜ ਚ ਜਾ ਕੇ ਪੁੱਤਰ ਨਹੀਂ ਹੋ ਸਕਦਾ, ਔਲਾਦ ਨਹੀਂ ਹੋ ਸਕਦੀ। ਹਕੀਮ ਕਹਿੰਦੇ ਨੇ ਇਸ ਉਮਰ ਚ ਜਾ ਕੇ ਔਲਾਦ। ਅੱਲਾ ਨੇ ਫਰਮਾਇਆ ਡਾਕਟਰਾਂ ਤੇ ਹਕੀਮਾਂ ਦੇ ਕਾਨੂੰਨ ਗਲਤ ਕਰਨ ਵਾਲਾ ਮੇਰਾ ਕਾਨੂੰਨ, ਮੈਂ ਜੋ ਕਹਿਤਾ ਕਿ ਦਿਆਂਗਾ, ਤੇਰਾ ਕੰਮ ਹੈ ਕਿ ਤੂੰ ਹੁਣ ਵੇਖ, ਚੁੱਪ ਕਰਕੇ ਵੇਖ ਹੁੰਦਾ ਹੈ ਕਿ ਨਹੀਂ ਹੁੰਦਾ। ਜਿੱਥੇ ਡਾਕਟਰਾਂ ਤੇ ਹਕੀਮਾਂ ਦੀ ਬਸ ਹੋ ਜਾਵੇ, ਉੱਥੇ ਅੱਲਾ ਕਰੀਮ ਦਾ ਕਾਨੂੰਨ ਚੱਲਦਾ ਹੈ। ਅੱਲਾ ਪਾਕ ਨੇ ਫਰਮਾਇਆ ਬਸ ਕਹਿ ਦੇ ਦਿੱਤਾ ਕਿ ਕਜ਼ਾਲਿਕ, ਇੰਝ ਹੀ ਕਹਿ ਦੇ ਦਿੱਤਾ ਕਿ ਹੋਏਗਾ, ਤੂੰ ਵੇਖ ਇੰਤਜ਼ਾਰ ਕਰ। ਜ਼ਕਰੀਆ ਅਲੈਹ ਸਲਾਮ ਨੇ ਅਰਜ਼ ਕੀਤੀ ਰੱਬਾ ਕੋਈ ਅਲਾਮਤ ਕੋਈ ਨਿਸ਼ਾਨੀ ਤੇ ਦੱਸ। ਕਿ ਕਾਲਾ ਰੱਬੀ ਜਹਲੀ ਆਯਤਨ, ਯਾ ਅੱਲਾ ਕੋਈ ਨਿਸ਼ਾਨੀ ਦੱਸ ਕਿ ਕਿਵੇਂ ਹੋਵੇਗਾ। ਅੱਲਾ ਨੇ ਫਰਮਾਇਆ ਨਿਸ਼ਾਨੀ ਇਹ ਦੇ ਕਿ ਤੇਰੀ ਜ਼ੁਬਾਨ ਬੰਦ ਹੋ ਜਾਏਗੀ, ਨਸੀਬੇ ਜਾਵੇਗਾ, ਨਮਾਜ਼ ਪੜ੍ਹਾਵੇਗਾ ਠੀਕ ਠਾਕ,
कोई सलाम करेगा तो वो सलाम का भी जवाब दे देगा ठीक ठाक, लेकिन जब पूछेगा कि सुनाओ जी की हाल है, खुश हो राजी हो, घर बार का की हाल है, उदो तुम बोल सकोगे ए अलामत है कि काला रब्बी जाली आया तन काला आया तू काला तू कली मन्ना था सलात लयालें सवीया। चुनाचे इंजे ही होया जिक्रिया ला इस्लाम आए जो मुसीब थे नमाज पढ़ाई ठीक ठाक, जड़े गले किसी ने सलाम किया जवाब दिता ठीक ठाक, जवाब सलाह जवाब के बाद तेरे खैरियत पूछी ते जुबान चली, समझ गए कि रब ने जो आखिया सी हुण अलामत पूरी हो गई। मौला करीम ने दसिया कि ना देवा ना मन्ना तू 120 साल तक ना मन्ना, मन्नण ते आवां 120 साल दे बाद मन लवां, ये मेरी शान है कि ना मैनू बरादरी मजबूर कर सकती है, ना मेरे कोई पुत्र है जिहड़ा मैनू मजबूर कर सके, ना मेरा कोई प्यो है जिहड़ा मैनू मजबूर कर सके, ये मेरी मर्जी है, मेरी मर्जी है जिवें चावां उहने करवा छड्डां, चावां ते नबी दे नवासे नूं मैदाने करबला विच उहने शहीद करवा के उच्चे मकाम अता करवा दिया। आका ने फरमाया कि सैयदा शबाब आले जन्ना अल हसन वल हुसैन, जन्नत दे नौजवानां दे सरदार है हसन हुसैन, ओ सरदारी इहनूं लभ गई, मुफ्त च लभ गई, ओ जाना दे के बच्चे कुहा के ओ ले गए सरदारियां सिर दे के जन्नत की, हुसैन आप भी तो आके बस अपनी का कुछ गम कीजिए। ओ मेरे आका ने अपने रब का तारुफ कराया कि मेरा अल्लाह ओ है, तो आगे जो महबूद ने ये मुहताज ने हत्था दे अखां दे पैरां दे बोलन चलन दे, मगर मेरा महबूद ओ किसे दा मुहताज ही ओ बेनियाज है, मेरा महबूद हो गए ये दलाल सुने तो तमाम कुबर चरक गया, ये मुकाबले जवाब दे फिर मेटन करके कच्चे होके आए, कह लगे जी अज करो 6 महीने अभी थोड़े रब न मान लागे, 6 महीने तुम साढ़े रब न मान लो, 6 महीने अभी थोड़े रब न मानागे, ओनू मुश्किल कुशा आखांगे, हाजत रवा आखांगे, ओदे कोलो मुरादा उलादा मंगांगे, ते 6 महीने तुम साडिया कोलो मंगिया जी। अल्लाह करीम ने फरमाया कमली वाला इन्हू कह दे के या अय्युहल काफिरून, ए काफिरो ला आबुदु मा ताबुदून, मैं ते उन्हां दी कदी इबादत नहीं करांगा, उन्हां अगे कदी नहीं झुकांगा जिन्हू तुसी माबूद बंदे हो, वला अंत माबुदून माबुद वला नाबुदून मा माबतुम वला अंत माबुदून मा आबुद لَكُمْ دِينُكُمْ وَلِيَ دِينِ، تُسی اپنا دین سمجھو، میرا دین میرے کول، ان قریب چور چٹے ہو جان گے، پتہ لگ جائے گا کیڑا اپنے دین پہ سچا سی تے کیڑا جھوٹا سی، اور کٹا کر گردنے دکھلا گئے ہیں کربلا والے، کسی بندے کے آگے جھک نہیں سکتے خدا والے۔ اللہ کریم جان سارے نے قرآن کا صحیح ذوق صحیح سمجھ دے دے، دل تے بہت چاہندا تہاڈے خلوص نوں ویکھ کے کوئی ہور بیان ہوندا رہے، مگر میں اج جانا بڑی دور ہاں اور انالا خرد حیات باقی تے ملاقات باقی، اے دو مصرے ہونا اے تے چل لو گے کیتا صاحب نے عرض کیتی یا رسول اللہ جڑا تہاڈا انکار کرے گا او تے امتی بن نہیں سکدا، تے جڑا امتی بن جائے گا او انکار کر سکدا۔ آقا نے فرمایا دا مطلب ہے جڑا میری گل مننے او میرا امتی ہے، جن میری گل نہ مننی او میرا امتی، میں کہنا کہ نکاح من سنتی تو من داخل دان سنتی پہ لہتا مننی، تو نکاح کرنا میری سنت ہے، جن میرے طریقے تو منہ موڑیا میں انو اپنے طریقے تو ہی کڈ چھڈیا، اسی کی کہنے کوئی فلانا تارک دا فلانی تار کا بچے شادی بھی کرا، ابھی نیکی سمجھ نیکی سمجھ دے تے سلطان باو رحمت اللہ فرماندے ہیں جے رب ملدا ناتیاں توتیاں تے ملدا کچھواں ڈڈواں او جے رب ملدا مون منایا فون کرایا ڈل پایا ملدا پیٹا
ਸਖੀਆਂ ਨੂੰ ਤੇ ਜੇ ਰੱਬ ਮਿਲਦਾ ਜੱਟੀਆਂ ਸੱਤੀਆਂ ਕਹਿੰਦੇ ਸ਼ਾਦੀ ਨਹੀਂ ਕਰਾਈ ਤੇ ਮਿਲਦਾ ਦਾਂਦਾ ਖਸੀਆਂ ਨੂੰ ਪਰ ਸੁਲਤਾਨ ਬਾਹੂ ਰੱਬ ਉਹਨਾਂ ਨੂੰ ਮਿਲਦਾ ਤੇ ਜਿਨ੍ਹਾਂ ਦੀਆਂ ਨਿਗਤਾਂ ਨਿਯਤ ਚੰਗੀ ਹੋਵੇ ਫਿਰ ਨਮਾਜ਼ ਛੁੱਟ ਸਕਦੀ ਨਿਯਤ ਚੰਗੀ ਹੋਵੇ ਤੇ ਫਿਰ ਬੰਦਾ ਤੇ ਦੀਨ ਰਹਿ ਸਕਦਾ ਨਿਯਤ ਚੰਗੀ ਹੋ ਜਾਵੇ ਤੇ ਗੁਨਾਹ ਕਰ ਸਕਦਾ ਅਸੀਂ ਲੱਗੇ ਰਕਾਟਾਂ ਔਰ ਮੈਂ ਭੈਣ ਪੱਟੀ ਤੋਂ ਸ਼ਹਾਦਤ ਬਿਆਨ ਕਰੇ ਮਹਾਤਵੀਅਤ ਤੋਂ ਮੈਂ ਤੁਹਾਨੂੰ ਕੱਠੀ ਕੰਜਰ ਕਰੀ ਉਹ ਜਨ ਸ਼ਹਾਦਤ ਬਿਆਨ ਕਰੇ ਅਸੀਂ ਉੱਥੇ ਇਮਾਨ ਲਿਆਈਏ ਅਸੀਂ ਮੁਸਲਮਾਨ ਹੋ ਸਕਦੇ ਔਰ ਸ਼ਹਾਦਤ ਕੁਰਾਨ ਨੇ ਵੀ ਬਿਆਨ ਕੀਤੀ ਸ਼ਹਾਦਤ ਕੁਰਾਨ ਨੇ ਵੀ ਬਿਆਨ ਕੀਤੀ ਕੁਰਾਨ ਕਹਿੰਦਾ ਜਿਹੜਾ ਮੇਰੇ ਰਾਹ ਵਿੱਚ ਟੋਟੇ ਟੋਟੇ ਹੋ ਜਾਵੇ ਜਿਹਦਾ ਸਿਰ ਨੇੜੇ ਤੇ ਚੜ ਜਾਵੇ ਜਿਹਦੀ ਲਾਸ਼ ਘੋੜੇ ਪਮਾਲ ਕਰ ਦੇਣ ਜਿਹਦਾ ਬੱਚਾ ਬੱਚਾ ਕੁੱਟ ਜਾਵੇ ਜ਼ਿਬਾ ਹੋ ਜਾਏ ਮੇਰੇ ਦੀਨ ਦੀ ਖਾਤਰ ਮੇਰੀ ਰਜ਼ਾ ਦੀ ਖਾਤਰ ਮੈਂ ਇਜਾਜ਼ਤ ਨਹੀਂ ਉਹਨੂੰ ਦਿੰਦਾ ਕਿ ਤੁਸੀਂ ਮਿਰਜ਼ਾ ਆਖੋ ਉਹ ਮੇਰੇ ਦਰਬਾਰ ਚ ਜ਼ਿੰਦਾ ਹੋ ਜਾਵੇਗਾ ਬਲਕਿ ਜੰਨਤ ਵਿੱਚ ਸ਼ਹੀਦਾਂ ਦੀਆਂ ਰੂਹਾਂ ਅੱਜ ਕਦੀ ਉਧਰ ਜਾਂਦੀਆਂ ਕਦੀ ਉਧਰ ਜਾਂਦੀਆਂ ਰੱਬ ਬੋਲਦਾ ਦੱਸੋ ਕੀ ਚਾਹੀਦਾ ਆਂਦੀਆਂ ਰੱਬਾ ਕੁਝ ਨਹੀਂ ਚਾਹੀਦਾ ਬਹੁਤ ਮਜ਼ੇ ਚ ਅੱਲਾ ਬਰਮਾਂਡਾ ਨਹੀਂ ਦੱਸੋ ਤੇ ਸ਼ਹੀਦਾਂ ਦੀਆਂ ਰੂਹਾਂ ਅਰਜ਼ ਕਰਦੀਆਂ ਰੱਬਾ ਜੇ ਜ਼ਰੂਰੀ ਪੁੱਛਣਾ ਹੈ ਤੇ ਫਿਰ ਤੇਰੇ ਰੱਬ ਹੋਣ ਦੀ ਕਸਮ ਜੇ ਸਾਡੀ ਮਨਸ਼ਾ ਪੁੱਛਣਾ ਹੈ ਤੇ ਸਾਡੀ ਮਨਸ਼ਾ ਇਹ ਵੇ ਸਾਡੀ ਖਾਹਿਸ਼ ਇਹ ਵੇ ਮਰਜ਼ੀ ਇਹ ਵੇ ਕਿ ਫਿਰ ਜ਼ਿੰਦਗੀ ਦੇ ਫਿਰ ਦੁਨੀਆ 'ਚ ਜਾਈਏ ਤੇਰੇ ਰਸਤੇ 'ਚ ਟੋਟੇ ਟੋਟੇ ਹੋ ਕੇ ਵਿਖਾਈਏ ਜਿਹੜਾ ਤੇਰੇ ਰਾਹ ਵਿੱਚ ਟੋਟੇ ਟੋਟੇ ਹੋ ਕੇ ਮਜ਼ਾ ਆਇਆ ਸੀ ਉਹ ਜੰਨਤ 'ਚ ਵੀ ਨਹੀਂ ਆ ਪਰ ਕਿਸੇ ਦਾ ਦਿਲ ਨਾ ਢਾਵੀ ਰੱਬ ਦਿਲਾਂ ਵਿੱਚ ਰਹਿੰਦਾ ਪਰ ਪਾਗਲਾ ਜੇ ਰੱਬ ਦਿਲ ਵਿੱਚ ਆ ਜਾਵੇ ਫਿਰ ਮਸਜਿਦ ਢਾਵੇਗਾ ਤੇ ਆਵਾਜ਼ ਕਰੇਗਾ ਤੇ ਨਾਲ ਨਾਲ ਦੱਸੋ ਰੱਬ ਦਿਲ ਚ ਰੱਖੋ ਫਿਰ ਮਸਜਿਦ ਹਜ਼ਰਤ ਬਾਜੀ ਬੁਸਤਾਮੀ ਰਹਿਮਤ ਲਲਾ ਕੋਲੋਂ ਪੁੱਛ ਹਜ਼ਰਤ ਬਾਜੀ ਬੁਸਤਾਮੀ ਰਹਿਮਤ ਲਲਾ ਫਰਮਾਉਂਦੇ ਮੈਂ ਇੱਕ ਵਾਰੀ ਹਾਲਤ ਬਜਟ ਵਿੱਚ ਰੱਬ ਦੇ ਅਰਸ਼ ਨੂੰ ਵੇਖਿਆ ਕਿਹਨੂੰ ਵੇਖਿਆ ਤੁਸਾਂ ਨੂੰ ਵੇਖਿਆ ਤੇ ਆਪਾਂ ਕਹਿੰਦੇ ਵੇਖਣਾ ਆਪਾਂ ਜੋ ਦਿਹਾੜੀ ਕਰਨਾ ਰਾਤ ਨੂੰ ਉਹ ਕੁਝ ਵੇਖਣਾ ਤੇ ਅੱਲਾ ਵਾਲਿਆਂ ਦੀਆਂ ਰਾਤਾਂ ਤੇ ਖਿੱਚਦਿਆਂ ਚ ਗੁਜ਼ਰਦੀ الذين يبيتون لربهم سجدا وقياما حضرت باجیر بستامی رحمت اللہ علیہ فرماندے میں آن سے بجت دے رب دے عرش نو ویکھیا تے عرش پیا کمبدا سی عرش تے میں پوچھیا کیوں عرش دا میرا محبوب رب العالمین کتھے نے ਕਿ ਮੈਂ ਪੜ੍ਹ ਕੇ ਆਇਆ ਅਰ ਰਹਿਮਾਨ ਵਾਲ ਅਰਸ਼ ਇਸਤਵਾ ਰਹਿਮਾਨ ਅਰਸ਼ ਤੇਰੇ ਅੰਦਾ ਹੈ ਹਜ਼ਰਤ ਬਾਜੀ ਬੁਲਤਾਮੀ ਫਰਮਾਂਦੇ ਕਿ ਅਰਸ਼ ਨੇ ਕੰਬਦੀ ਆਵਾਜ਼ ਨਾਲ ਮੈਨੂੰ ਜਵਾਬ ਦਿੱਤਾ ਕਿ ਬਾਜਵੀਦ ਤੈਨੂੰ ਤੇ ਇਹ ਆਖਿਆ ਗਿਆ ਕਿ ਮੈਂ ਅਰਸ਼ ਤੇ ਰਹਿੰਦਾ ਤੇ ਅਰਸ਼ ਮੈਨੂੰ ਇਹ ਦੱਸਿਆ ਗਿਆ ਕਿ ਮੈਂ ਮੋਮਿਨ ਦੇ ਦਿਲ ਵਿੱਚ ਰਹਿੰਦਾ ਮੂਮਨ ਦਾ ਦਿਲ ਮੇਰੀ ਤਜੱਲੀ ਆਤ ਦਾ ਮਰਕਜ਼ ਜਿਹੜਾ ਮੂਮਨ ਹੈ ਨਾ ਉਹਦੇ ਦਿਲ ਵਿੱਚ ਤੇ ਗੁੱਸੇ ਨਾ ਹੋਇਓ ਤੇ ਜਿਹਨੇ ਖਾਲੀ ਮੂੰਹ ਮੁੰਨਿਆ ਹੋਵੇ ਉਹਦਾ ਦਿਲ ਫਿਰ ਮੁਸੀਬਤ ਨਾਲ ਨਹੀਂ ਲੱਗਦਾ ਧੂੰਏ ਤੇ ਲੱਗਦਾ ਫੈਨ ਵਿੱਚ ਲੱਗਦਾ ਹੈਟਰ 'ਚ ਲੱਗਦਾ ਕੰਜਰਾਂ ਨਾਲ ਲੱਗਦਾ ਢੱਡਾਂ ਨਾਲ ਲੱਗਦਾ ਰੱਬ ਦਿਲ ਵਿੱਚ ਵਸ ਪਵੇ ਫਿਰ ਮਸਜਿਦ ਆਬਾਦ ਕਰੇਗਾ ਬਰਬਾਦ ਰੱਬ ਦਿਲ ਵਿੱਚ ਵਸ ਪਵੇ ਫਿਰ ਜਨਾ ਕਰ ਸਕਦਾ ਰੱਬ ਦਿਲ ਚ ਵਸ ਪਵੇ ਤੇ ਚੋਰੀ ਕਰ ਸਕਦਾ ਐਨ ਜੱਟ ਦੀ ਯਾਰ ਦੱਸਣ ਦੇ ਨਾ ਉਹ ਜਾਂਦੇ ਨੇ ਤੇ ਕਹਿੰਦੇ ਯਾਰ ਕਿਸੇ ਦੀ ਮੂਲੀ ਪੱਟ ਲਓ ਗੰਨਾ ਭੰਨ ਲਓ ਚੂਕ ਲਓ ਇਹਦੀ ਕਾਹਦੀ ਚੋਰੀ ਖਾਣ ਪੀਣ ਦੀ ਕਾਹਦੀ ਚੋਰੀ ਗੰਨਾ ਭੰਨ ਲਿਆ ਤੇ ਗੋਲੂ ਪੱਟ ਲਿਆ
कभी बह जाना लोहारा मिस्त्री दुकान से छिड़दन गलां बन जाते राह बड़े पहुंचे माल जाओ चोरी कख की भी चोरी लख की भी कहते नहीं बोलो तो सही क्यों बेजुबान बन के बैठे हो कुछ ना कुछ तो बोलो चोरी कख की भी चोरी हूँ दसो थोड़ी कहड़ी गल सची मनी ए मनीय क्यों मनी अजब मुश्किल में आया पीने वाला जे वो दावा का इधर उधरा उधर टांका उधर उधरा इधर टांका रब दिल च वस पवे तो चोरी कर सकता रब दिल च वस पवे तो गुनाह कर सकता रब दिल च वस पवे किसी गैर औरत वाल अख पट के वेख सकता नहीं जी हां दुआ करो रब दिल च वस पवे अल्लाह नेकियां दी तौफीक दे दे आप दे घर विच आउण दी तौफीक दे दे इहनू आवाज करन दी मस्जिद पता कदे नाल आवाज हुंदी चंदिया नाल नहीं तेल दे दीवे बालन नाल नहीं आवाज हुंदी विचवान दा तेल पाया दा मस्जिद दे विच आवाज होवे दीवे बालन नाल नहीं चंदे देण नाल नहीं मस्जिदां आवाज हुंदियां सजदे करन नाल मस्जिदां आवाज कदे नाल हुंदियां ने जे तुसीं घरां च बैठे रहो ते मसीते चवानू तेल पाता जो मैं रात में या चंदा देता इस मसीत आबाद होंगी नहीं और जो सिजदे करोगे हदीसे पाक चाहता क्यामत वाले दिन मसीत का चप्पा चप्पा दुआ करेगा रब अगे आखेगा कि या अल्लाह जिन्हें मैनू इन्हें आबाद किया अज इनू जन्नत में तू आबाद कर जे मसीत उजड़ी हुई होई तो मसीत पर दुआ करती है करदा जिमें इन्हें मैनू बर्बाद किया तू इन्हों भी बर्बाद कर दे मसीत बदुआ कर यहां का मकसद की बदुआ न लवो मकसद की दुआ लव सही सही मसले प्यारों मोहब्बत के मसले बयान किए मोहब्बत दल अदावत दल कितिया फूट पवाड़ा तो शैतान का काम साढ़े नजदीक यदि आने अल्लाह की कसम सारी कायनात का खालक रब ਅਰੀ ਕਾਇਨਾਤ ਦਾ ਖਾਲਕ ਰੱਬ ਤੇ ਜਿਹੜਾ ਉਹਨੇ ਰਸੂਲ ਦਿੱਤਾ ਉਹਦੇ ਮੁਤਲਕ ਉਹਨੇ ਫੈਸਲਾ ਫਰਮਾਇਆ ਕਿ ਲਾਕਦ ਮਨ ਅੱਲਾਹੁ ਅਲਲ ਮੁਮਿਨੀਨ ਅਲਬਤਾ ਤਹਕੀਕ ਪੱਕੀ ਧੱਕੀ ਗੱਲ ਕਿ ਇਹਸਾਨ ਕੀਤਾ ਅੱਲਾਹ ਜਿਹਨੇ ਇਹਸਾਨ ਕੀਤਾ ਇਹਸਾਨ ਕਰਨ ਵਾਲਾ ਕੌਣ ਹੈ ਅੱਲਾਹ ਫਰਮਾਉਂਦਾ ਬੰਦਾ ਆਪਣੇ ਵਜੂਦ ਵਿੱਚ ਧਿਆਨ ਮਾਰ وَفِيَنْ فُسِكُمْ أَفَلَا تُبْصِرُونَ اپنے وجود کی دھیان مار کے ہاتھ تینو کنے دتے سارے تو بولو اے ہاتھ کنے دتے پیر کنے دتے اکھاں تے اکھاں نو دیکھن دی طاقت کنے دتی زبان تے زبان نو بولن دی طاقت کس دتی اے دماغ تے دماغ نو سوچن دی طاقت کس دتی کن پہ کنہ نو سنن دی طاقت کس دتی اللہ فرماندے ہو والذی یسبرکم بالارحام کیف یشاء اللہ او وے جڑا ماں دے پیٹ وچ سونیاں سونیاں شکلاں بنا دیندا ہے میری کوٹھڑی مہر کوٹھڑی وچ پانی دے گندے قطرے کپڑے نو لگ جاندا تے نفرت کر دے لیکن نیم مذہب کہندے کہ قطرے ایک رب دی شان ویکھ کہ قطرے ایک منی دے تائی تے کی کچھ جو بن دیندا تے پانی اُتے پر صورت لکھے حکمت عجب کریندا کون حکیم ہے جڑا ایو جی کاریگری وکھاوے ماں دے پیٹ وچ چھوٹے چھوٹے ہاتھ نکیاں نکیاں اکھاں چھوٹے چھوٹے ابرو چھوٹا جا سر نکے جا پیر ایک وقت ہو سی کہ کپڑے نو گندا کترا لگدا تے نفرت ہوندی سی ہن جدوں شکل بناتی تے ماں پیو اودے تے جانا قربان کر دے کنے شکل بنائی سارے بولو اللہ نے
ਤੇ ਅੱਖਾਂ ਵਾਲਾ ਇਹਸਾਨ ਕਿਹਨੇ ਕੀਤਾ? ਹੁਣ ਅੱਖਾਂ ਦੀ ਕਦਰ ਉਹਦੇ ਕੋਲ ਪੁੱਛਣਾ ਜਿਹਦੀਆਂ ਅੱਖਾਂ ਕੋਈ ਨੀ, ਲੋਕ ਅੰਨਾ ਕਹਿੰਦੇ। ਜ਼ੁਬਾਨ ਦੀ ਕਦਰ ਉਹਦੇ ਕੋਲੋਂ ਪੁੱਛੋ ਜਿਹਦੀ ਜ਼ੁਬਾਨ ਕੋਈ ਨੀ, ਲੋਕ ਗੁੰਗਾ ਕਹਿੰਦੇ। ਤੇ ਪੈਰਾਂ ਦੀ ਕਦਰ ਉਹਦੇ ਕੋਲੋਂ ਪੁੱਛੋ ਜਿਹਦੇ ਪੈਰ ਕੋਈ ਨੀ, ਲੋਕ ਲੂਲਾ ਕਹਿੰਦੇ। ਕੰਨ ਕੋਈ ਨੀ ਤੇ ਬੋਲਾ ਕਹਿੰਦੇ, ਹੱਥ ਕੋਈ ਨੀ ਤੇ ਟੁੰਡਾ ਕਹਿੰਦੇ, ਮਦਦ ਕੋਈ ਨੀ ਤੇ ਪਾਗਲ ਕਹਿੰਦੇ। ਤੇ ਜੇ ਸਾਰਾ ਕੁਝ ਸਹੀ ਠੀਕ ਠਾਕ ਹੋਵੇ ਤੇ ਅੱਲਾ ਦਾ ਇਹਸਾਨ ਯਾਦ ਕਰੋ। ਅੱਲਾ ਪਰਮੰਦੇ ਤੂੰ ਵੱਧ ਕੇ ਵੇਖੋ ਮੇਰਾ ਇਹਸਾਨ, ਕਿ ਤੁਹਾਨੂੰ ਸੋਹਣੀ ਸ਼ਕਲ ਅਕਲ ਦੇਣ ਦੇ ਬਾਅਦ ਫਿਰ ਅੱਲਾ ਕਰੀਮ ਨੇ ਫਰਮਾਇਆ, ਤੁਹਾਡੇ ਵਾਸਤੇ ਚੌਪਾਏ ਬਣਾਏ, ਘੋੜੇ ਬਣਾ ਕੇ ਇਹਦੇ ਤੇ ਸਵਾਰੀ ਕਰੋ। ਇਹਦੇ ਕੀ ਕਰੋ? ਇਹਨੂੰ ਚੁੰਮੋ ਚੱਟੋ ਨਾ, ਇਹਨੂੰ ਮਹਬੂਬ ਨਾ ਬਣਾ ਲਓ। ਅੱਜ ਦੇ 10 ਮੁਹਰਮ ਨੂੰ ਕੱਢ ਕੇ ਮੌਲਾ ਸਲਾਮ ਮੌਲਾ ਸਲਾਮ, ਇਹਨੂੰ ਚੁੰਮੋ ਚੱਟੋ ਨਾ, ਮਹਬੂਬ ਨਾ ਬਣਾਓ, ਇਹਦੇ ਸਵਾਰੀ ਕਰੋ। ਇਹਦੇ ਕੀ ਕਰੋ? ਇਹ ਛੁਪਾਏ ਬਣਾਏ ਤੁਹਾਡੇ ਲਈ, ਕਿਸੇ ਦੇ ਉੱਤੇ ਸਵਾਰੀ ਕਰੋ, ਕਿਸੇ ਤੇ ਬੋਝ ਲੱਦ ਕੇ ਲੈ ਜਾਓ, ਕਿਸੇ ਨੂੰ ਸਿਵਾ ਕਰਕੇ ਉਹਦਾ ਗੋਸ਼ਤ ਖਾਓ। ਛੁਪਾਏ ਬਣਾਏ ਤੇ ਕਿਸੇ ਨੂੰ ਐਸਾ ਛੁਪਾਇਆ ਬਣਾਇਆ ਕਿ ਉਹਦੇ ਵਿੱਚੋਂ ਦੁੱਧ ਚੋ ਕੇ ਪੀਵੋ। ਇੰਨਾ ਲਾ ਕੁਲ ਤੇਲਾ ਨਾ ਮਿਲਾ ਇਬਰਾ, ਇਹਨਾਂ ਛੁਪਾਇਆ ਚ ਤੁਹਾਡੇ ਵਾਸਤੇ ਇਬਰਤ ਰੱਖੀਏ ਤੇ ਕਾਲੇ ਰੰਗ ਦੀ ਮੱਝ ਵੱਲ ਤੇ ਜੱਟਾ ਧਿਆਨ ਮਾਰ। ਜ਼ਿਮੀਦਾਰਾ 10,000 ਦੀ ਮੱਝ ਕਿੱਲੇ ਤੇ ਬੰਨਣ ਵਾਲੇ ਸੁਣਿਆ ਫਿਰ ਮੈਂ ਕਿ ਮੈਂ 10,000 ਦੀ ਮੱਝ ਲਿਆਂਦੀ ਹੈ, ਬਾਲਟਾ ਦੁੱਧ ਦਾ ਦਿੰਦੀ। ਅੱਲਾ ਫਰਮਾਉਂਦੇ ਤੇਰਾ ਕਿ ਤੂੰ ਦੌੜ ਵੀ ਕਰ ਕਿ ਰੰਗ ਕਾਲਾ, ਅਣ ਕਾਲੇ, ਅੱਖਾਂ ਕਾਲੀਆਂ, ਮੂੰਹ ਕਾਲਾ, ਦੁੰਮ ਕਾਲੀ, ਕੰਧ ਕਾਲੀ, ਖਾਂਦੀ ਤੂੜੀ ਪੱਠੇ। ਕਦੀ ਸੋਚਿਆ ਇਹਦੇ ਵਿੱਚ ਦੁੱਧ ਕਿਵੇਂ ਬਣੂਗੀ? ਇਹਦੇ ਢਿੱਡ ਵਿੱਚ ਦੁੱਧ ਬਣਾਉਣ ਵਾਲਾ ਕਿਹੜਾ ਕਾਰਖਾਨਾ ਲੱਗਾ? ਕਦੀ ਇਹ ਵੀ ਸੋਚਿਆ ਕਿ ਨੋਤੀ ਕੋਮ ਮਿੰਨਾ ਪੀ ਬੁਤੂਨੀ ਮਿੰਬਈ ਨੀ ਪਰ ਸਿਉ ਆਦਾ ਮਿਲ। ਅੱਲਾ ਫਰਮਾਉਂਦੇ ਮੈਂ ਹਰ ਮਾਦੀ ਦੇ ਅੰਦਰ, ਹਰ ਮਾਦੀ ਦੇ ਅੰਦਰ ਇੱਕ ਬਰੀਕ ਜਿਹਾ ਪਰਦਾ ਬਤੌਰੇ ਸਾਹਮਣੇ ਮਿਲਾਇਆ, ਉਹ ਗੁਣ ਕੇ ਗੋਬਰ ਨੂੰ ਇੱਕ ਪਾਸੇ ਕਰ ਦਿੰਦਾ ਹੈ ਤੇ ਲਹੂ ਨੂੰ ਇੱਕ ਪਾਸੇ ਕਰ ਦਿੰਦਾ ਹੈ, ਉਹਨਾਂ ਦਾ ਨਿਚੋੜ ਕੱਢ ਕੇ ਉਹ ਦੁੱਧ ਬਣਾ ਦਿੰਦਾ ਸਫੇਦ ਰੰਗ ਦਾ। ਕਿ ਗੋਬਰ ਨੂੰ ਇੱਕ ਪਾਸੇ, ਲਹੂ ਨੂੰ ਇੱਕ ਪਾਸੇ, ਗੋਬਰ ਨੂੰ ਗੋਹੇ ਨੂੰ ਕਿਹਾ ਕਿ ਤੂੰ ਵੀ ਆਪਣੀ ਬਦਬੂ ਨਾ ਮਿਲਾ, ਤੇ ਖੂਨ ਨੂੰ ਕਹਿ ਦਿੱਤਾ ਤੂੰ ਆਪਣਾ ਰੰਗ ਨਾ ਮਿਲਾ, ਕਿਤੇ ਮੇਰਾ ਪੀਣ ਵਾਲਾ ਬੰਦਾ ਨਫ਼ਰਤ ਨਾ ਕਰੇ। ਲੋਕੀ ਕੋਮ ਮਿੰਮਾ ਪੀ ਬੁਤੂਨੀ ਮਿੰਬਈ ਨੀ ਪਰ ਸਿਉ ਆਦਾ ਮਿਲ। ਲਾਬਾਨਨ ਖਾਲਿਕਨ ਸਾਇਦਨ ਨਿਸ਼ਾਰੀ ਦੀ ਇਹਨਾਂ ਦੋਵਾਂ ਦੇ ਦਰਮਿਆਨ ਦੇ ਵਿੱਚੋਂ ਦੀ ਸਫੈਦ ਰੰਗ ਦੇ ਦੁੱਧ ਦੀ ਨਹਿਰ ਜਾਰੀ ਕਰ ਦਿੱਤੀ ਕਿ ਤਾਂ ਕਿ ਮੇਰਾ ਬੰਦਾ ਜਦੋਂ ਪੀਵੇ ਇੰਤਹਾਈ ਉਹਨੂੰ ਲੱਜ਼ਤ ਵਾਲਾ ਮਹਿਸੂਸ ਹੋਵੇ। ਖੁਦਾ ਨਾ ਕਰੇ ਜੇ ਕਿਤੇ ਮੱਝ ਦੇ ਥਣ ਤੋਂ ਲਹੂ ਆਉਣ ਲੱਗ ਪਵੇ ਤੇ ਫਿਰ ਬੰਦਾ ਮੌਲਵੀ ਜੀ ਆ ਕਿਹੜਾ ਦਮ ਕਰੇ, ਅੱਜ ਪੀਰ ਜੀ ਕੋਈ ਤਵੀਤ ਦਿਆ, ਅੱਜ ਮੇਰੀ ਮੱਝ ਦੇ ਥਣ ਤੋਂ ਲਹੂ ਆਉਂਦਾ, ਬੜੇ ਡਾਕਟਰਾਂ ਕੋਲ ਵੀ ਗਿਆ। ਅੱਲਾ ਪਰਮਾਤਮਾ ਜਰਾ ਇੱਧਰ ਵੀ ਗੌਰ ਕਰਿਆ ਕਰ, ਵੇਖ ਮੈਂ ਤੈਨੂੰ ਖਾਲਸ ਦੁੱਧ ਦਿੱਤਾ ਕੀ ਦਿੱਤਾ, ਮੈਂ ਤੇਰੇ ਤੇ ਅੱਡਾ ਮਿਹਰਬਾਨ ਰੱਬਾ ਕਿ ਤੈਨੂੰ ਖਾਲਸ ਦੁੱਧ ਦਿੱਤਾ, ਅੱਗੇ ਤੇਰੀ ਨੀਅਤ ਕਿ ਤੂੰ ਵਿੱਚ ਮਿਲਾਵਟ ਕਰ ਲਈ, ਮੈਂ ਤੈਨੂੰ ਖਾਲਸ ਦਿੱਤਾ, ਦੁੱਧ ਨਹੀਂ ਬਲਕਿ ਦੀਨ ਵੀ ਖਾਲਸ ਦਿੱਤਾ, ਦੀਨ ਵੀ ਖਾਲਸ। ਤੂੰ ਵਿੱਚ ਹੇਰਾ ਫੇਰੀਆਂ ਪੱਥਰਾਂ ਚੱਪਰਾਂ ਲਾਉਂਦਾ ਫਿਰਨ ਤੇ ਫੇਰੀ ਮਿਲਦੀ, ਵਰਨਾ ਮੈਂ ਤੇ ਦੀਨ ਖਾਲਸ ਤੱਕ ਕੋਈ ਉਲਝਣ ਹੀ ਨਹੀਂ, ਉਹਦੇ ਕੋਈ ਉਲਝਣ ਹੀ ਨਹੀਂ। ਸੌਖਾ ਸੌਖਾ ਦੀਨ ਫਿਤਰਤ, ਜਿਵੇਂ ਬਤਖ ਦਾ ਬੱਚਾ ਜੰਮ ਦਾ ਤਰਨਾ ਜਾਣਦਾ ਨਾ, ਉਹਨੂੰ ਤਰਨ ਵਿੱਚ ਕੋਈ ਤਕਲੀਫ਼ ਹੁੰਦੀ ਨਹੀਂ, ਉਂਝੇ ਇਹ ਵੀ ਦੀਨ ਫਿਤਰਤ ਹੈ, ਉਹਦੇ ਸਮਝਣ 'ਚ ਵੀ ਕੋਈ ਤਕਲੀਫ਼ ਹੁੰਦੀ ਕਿ ਰੱਬ ਇੱਕ ਉਹਨੇ ਮੈਨੂੰ ਜ਼ਿਆਦਾ ਕੀਤਾ, ਉਹਦਾ ਰਸੂਲ ਇੱਕ ਉਹੋ ਜਿਹਾ ਉਹਨੇ ਆਪਣੀ ਮਖਲੂਕ 'ਚ ਕੋਈ ਹੋਰ ਪੈਦਾ ਹੀ ਨਹੀਂ ਕੀਤਾ। ਕਾਸ਼ਕ ਨੇ ਕਿਹਾ ਖੂਬ ਆਖਿਆ,
गाबी भटका है, गाबी भटका है अंधेरों में शनाता तेरा, गाबी भटका है अंधेरों में शनाता तेरा, आसमां से उतर लाया है उजाला तेरा। अरे या रसूल अल्लाह, मेरी मंजिल तेरा दर है तो खिदर क्यों बोले, खुद मुसाफिर को सदा देता है रास्ता तेरा। और नस्ले इंसान में नहीं है कोई तमसील तेरी, तो दोनों आलम ने ऐब जान बेची तो जान बेची, दोनों आलम ने है ना पैद मुसन्ना तेरा। पर आका मेरा अंदर मेरा गम मेरी तकलीफ न दे, मेरी मर्जी भी बोली है जो है मंशा तेरा। इस दीक अकबर ने आख्या, आका ने पूछा जी तुझे दीक दस की चाहिए, मंग की मंगना है। अबू बकर ने अर्ज की, अल्लाह जो मेरे को ना पूछ दे तो मैं चाहना अख मेरी होवे, चेहरा तू आंदा हो ते गंदा ही रवा, मान मेरा होवे, खर्च तुसी करो, यासूला बेटी मेरी होवे ओदे नाल शादी तुसी करो, एना तिना चीजा दे इलावा कुछ नहीं मांगता। शाओगे ये शहदा तेरा, इसकी दौलत है फकत नक्शे कफे पा तेरा। और या रसूल अल्लाह, पूरे कद से मैं खड़ा हूँ जो ये है तेरा करम, मुझको झुकने नहीं देता है सहारा, मुझको झुकने नहीं देता है सहारा तेरा। कद कद और कद दूसरा के इनमें जिब्रील अमी में भी नहीं है शायद, आका इनमें जिब्रील अमी में भी नहीं है शायद, जिस बुलंदी से सफर था शब अतरा तेरा। और जाने या रसूल अल्लाह, जाने किस घर के मुकद्दर है तेरे दर के सुजूद,